कढ़ाई दे धागे आले गोले जरूर लेके आयो इत्थों लाले ने थानी आली चीज पूरे रुपये च देनी है रुपये च पूरी मां ते गई हां पंजी पंजी दा हिसाब रखती हैं बापू जी बंदे नू अपनी चादर देख के पैर पसारने चाहिदे ने मेनू मेरे घर वाले ना सारा पता ओ कुछ नहीं हुंदा चलिए एवें माड़ी माड़ी गल दिल ते ना लाके बह जाया कर चंगा मैं चलदा ठीक है जवानी जरा तेरे वर्गे पंजा देखियां आ गई वड्डी होर भरी लाई ला ला जे हथा नु गड़वी जी भगा के ना मारी मेनू परतापी किने कहना तीन का तीन की जात ओहो भुआ की हो गया किने सवेरे सवेरे सिंग फसाई फिरदी आ नी की दसा कुड़िए आ तारी दी बहू आ दो महीने हो गए लगातार दूध पियांदी नु पैसे देण दा ना ही नहीं लंदी हैं जदे मैं जावा कदे कोकी कल नु आ जी कदे परस नु कदे सवेरे कदे हथने ओ दूध नु ना जद गड़वी जी लेके आ जंदी मेरे कोले आए उंगल ते टका के देखो जिवें फूड सप्लाई इंस्पेक्टर लगी होवे हां ਇਹ ਤਾਂ ਬੜੀ ਮਾੜੀ ਗੱਲ ਆ ਪੂਆ ਦੇ ਵਾਸਤੇ ਨਹੀਂ ਹੋਰ ਕੁੜੇ ਤੂੰ ਤਾਂ ਜਾਣਦੀ ਆਂ ਆ ਕਿ ਡੰਗਰ ਪਾਲਣੇ ਕਿਤੇ ਸੌਖੀ ਗੱਲ ਆ ਸਾਰਾ ਦਿਨ ਡੰਗਰਾਂ ਦੇ ਨਾਲ ਡੰਗਰ ਹੋਵੋ ਫੇਰ ਕਿਤੇ ਘੁੱਟ ਦੁੱਧ ਦੀ ਦੇਖਣ ਨੂੰ ਮਿਲਦੀ ਆ ਇੱਥੇ ਲੋਕ ਪੈਸੇ ਨਹੀਂ ਦਿੰਦੇ ਹੈਗੇ ਨੀ ਤੂੰ ਮੇਰੀ ਛੱਡ ਤੂੰ ਆਇਆ ਦੱਸ ਤੂੰ ਆ ਕੇ ਚੱਕੀ ਫਿਰਦੀ ਆ ਬਾਪੂ ਜੀ ਬਾਬਾ ਬਟਪਾਕ ਸਿੰਘ ਦੇ ਜਾ ਕੇ ਆਏ ਨੇ ਪ੍ਰਸ਼ਾਦ ਵੰਡਦੀ ਸੀ ਲੈ ਫੜ ਪੂਆ ਤੂੰ ਵੀ ਇੱਥੇ ਹੀ ਲੈ ਲਾ ਮੈਂ ਕਿੱਥੇ ਤੇਰੇ ਘਰੇ ਜਾਂਦੀ ਫਿਰੂੰਗੀ ਲੈ ਲਾ ਪ੍ਰਸ਼ਾਦ
ना मैं प्रसाद नूं घर ले जाके घर दा पट्ठा बठाउणा, पता नहीं की जादू मंत्र फूकिया होना इहदे च। मेरी शैतानी ताकतों, मैं शैतान लोग दा शहंशाह तुहाडा सरताज इस पूरी दुनिया ते राज करना चाहना है। राज साडे लई की लोकमान, साडे लई की लोकमान, साडे लई की लोकमान। तुसी सारी दुनिया दे विच इन्नी दहशत फैला दियो के दुनिया कंब उठे, के लोग मेरे पैरां ते आके लिलड़ियां कटन, लिलड़ियां जाओ। जाओ, मैं थोनू कह रहा है, जाओ जाके दहशत बुला दो पिंडा दे विच। मेरी जान दे पिछे पे है, पहले धोखे नाल मेरी जमीन खोली, दूजा मेरी धी ते मैली नजर रखदा। ओ जालमा, रब दे कहर तो डर, रब दे कहर तो डर। ओए बुढ़िया, ए ता उस टाइम सोचना सी जदों तू बड़ा पड़क पड़क के मेरे खिलाफ गवाही देंदा फिरदा सी। ओए उदों ता तू सोचिया नहीं कि हाकम दी जुत्ती विच पैर पाउण दा की हशर होऊगा, ते हुण क्यों गिल्ली जराब वांग सुंगड के निलड़ियां जियां कढ़ी जाना है? क्यों, सच नूं सच कहना कोई पाप है? मैं जिहड़ा वेख्या ओही कहता। अच्छा, नाले चोर ते नाले चतराइयां। ओए अज तक साडे सामने किसे ने अख चक के गल नहीं कीती ते तू मेरे खिलाफ गवाही? ओए हकम नाल भाजी ते तू पाई बैठा बुड़िया, ते नाले हुण वेखदा मैं तेनू हकम दे जुल्म तो कौन बचांदा। जे चंगी चाहुंदा तां आंदी पूर्णमाशी तक तेरी तीम मेरे घर दी इज्जत बननी चाहीदी है, नहीं तां तेरी हिक च गोली मार के उहनू जबरदस्ती चक के लै जाऊं। इहनू धमकी ना समझी बुड़िया, नाले पूर्णमाशी विच अजे 6 दिन बाकी ने, जरा ठंडे दिमाग नाल सोची। चलो मुड़िया। बापू जी, हम की बने? घबराना पुत्र, सोडी पाछे ते भरोसा रख। बाबा बड़दास सिंह अपने बच्चों ते कदे जुल्म नहीं होंदी। हे सच्चे पातशाह, सानू इन जालमां तों बचा, सानू इन जालमां तों बचा। हां बीबी, ਹੁਣ ਦੱਸ ਤੈਨੂੰ ਕੀ ਦੁੱਖ ਹੈ? ਦੁੱਖ ਇੱਕ ਹੋਵੇ ਤਾਂ ਦੱਸਾਂ ਬਾਬਾ, ਇੱਥੇ ਤਾਂ ਜਿੰਦੀ ਕੰਡਿਆਂ 'ਚ ਘਿਰੀ ਪਈ ਆ। ਦੇਖੋ, ਮੈਂ ਨਾ ਮੱਝਾਂ ਦੀਆਂ ਖੋਲੀਆਂ ਨੱਕੋ ਨੱਕ ਦਾਣੇ ਨਾਲ ਭਰ ਦਿੰਦੀ ਹਾਂ, ਪਰ ਬਾਲਟੀ ਫਿਰ ਵੀ ਆਉਣੀ ਦੀ ਆਉਣੀ। ਹੁਣ ਤਾਂ ਕਈ ਵਾਰ ਦੁੱਧ 'ਚ ਪਾਣੀ ਵੀ ਪਾ ਦਿੰਦੀ ਆ, ਫਿਰ ਵੀ ਬਰਕਤ ਹੈ। ਅੱਛਾ, ਹੋਰ? ਹੋਰ ਐਂ ਤਾਂ ਰਿਸ਼ਤੇ ਵੀ ਕਰਾਉਂਦੀ ਆ, ਜੇ ਤਾਂ ਨਿਭਜੇ ਫਿਰ ਤਾਂ ਹੋ ਗਈ ਧੰਨ ਧੰਨ, ਨਹੀਂ ਤਾਂ ਬਗਾਨਾ ਵਿਚੋਲੇ ਦੇ ਪੁੱਤ ਪੁੱਟਣੇ ਸ਼ੁਰੂ ਕਰ ਦਿੰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਬਾਬਾ ਜੀ, ਹੋਏ ਤਾਂ ਬਸ। ਬਾਕੀ ਮਸਲਾ ਬਹੁਤ ਗੰਭੀਰ ਹੈ ਬੀਬੀ, ਕਿਰਾਇਆ ਦਵਾਂ? ਕਦੋਂ ਤੱਕ ਮੱਝਾਂ ਦੀਆਂ ਪੂਛਾਂ ਤੋਂ ਗੋਹਾ ਲਾਂਦੀ ਰਵੇਂਗੀ? ਤੂੰ ਇਹ ਕੰਮ ਛੱਡ ਕੇ ਕੋਈ ਹੋਰ ਕੰਮ ਕਿਉਂ ਨਹੀਂ ਕਰ ਲੈਂਦੀ? ਨਾ ਹੋਰ ਕਿਹੜਾ ਪਾਪਾ, ਮੈਂ ਬੀਨ ਵਜਾਉਣ ਲੱਗ ਜਾ। ਉਹ ਕਮਲੀਏ, ਹਿੰਗ ਲਗੇ ਨਾ ਫਟਕੜੀ ਤੇ ਰੰਗ ਵੀ ਚੋਖਾ, ਨਾਲੇ ਅੱਜ ਕੱਲ੍ਹ ਤਾਂ ਦੁਨੀਆ 'ਤੇ ਹਰ ਬੰਦਾ ਬਹੁਤ ਦੁਖੀ ਹੈ। ਲੈ ਕੰਨ ਕਰ ਇੱਧਰ ਨੂੰ। ਬਾਕੀ ਪੁਲਿਸ ਦੀ ਪਰਵਾਹ ਨਾ ਕਰ, ਉਹਦੀ ਗਰੰਟੀ ਮੇਰੀ। ਹੇ ਨਾ ਪਰਵਾਹ ਕਰ ਬਾਬਾ, ਬਸ ਮੈਂ ਤਾਂ ਚੁਕਾ ਦੂੰ ਪੁੱਛਾਂ। ਬਸ ਫੇਰ ਠੀਕ ਹੈ, ਤੇਰਾ ਕਮਿਸ਼ਨ ਪੱਕਾ। ਘਬਰਾਉਣਾ ਬੀਬਾ, ਘਬਰਾਉਣਾ, ਹੁਣ ਤੂੰ ਸਹੀ ਟਿਕਾਣੇ ਪਹੁੰਚ ਗਈ ਹੈ। ਮੈਂ ਤੇਰੇ ਬੱਚੇ ਦਾ ਵਾਲ ਵੀ ਪਿੰਗਾ ਨਹੀਂ ਹੁੰਦਾ, ਮਾਰਨ ਵਾਲੇ ਨੇ ਤਾਂ
कोई कसर नहीं छड़ी सी। तीन तीन चड़ेला ते जिन मगर लाए हुए ने। देख बीबी गुस्सा ना करी, तेरा बच्चा मैं कर दू नो बर नो, पर चीजा पजाण वास्ते कुछ तो बली देनी पऊ। तू ऐ करी बीबी, तीन बोतल शराब, दो मुर्गे, ते 1,500 रुपया ला दी। मैं तेरे बच्चे नू चुटकी मार के ठीक कर दू, चुटकी मार के। बाबा जी असि कि धक्के खांदी फिर जावे, तुसी साढ़े को दक्षिणा ही ले लो, ते आपे सारा समान खरीद लेना। पुत्रा वो दुनिया के कितने मूर्खां की घाट है, बस तुसी यह दुआ करते रहो कि साडा दिन दुगनी ते रात चौकनी वधदा रहे। ए बाबा बड़वाल सिंह जी, साडे काम च वाधा करियो। ओए तू कहे बाबे दा नूला रहे, तेरा बाबा सिर्फ मैं हां मैं। जे अज तो बाद जे तैं किसी होर बाबे दा नूला तां मार मार के तेरा दुम्बड़ कढ दूं। बाबा टिमरी शाह दी जय। बाबा टिमरी शाह दी जय। बाबा टिमरी शाह दी जय। हिम्मत ते आके छड़ा ली मेरी हवेली चो। ਆਏ ਲੈਣ ਤਾਂ ਆਊ ਜੇ ਮੈਂ ਤੈਨੂੰ ਹਵੇਲੀ ਪਹੁੰਚਣ ਦਿਆਂਗਾ। ਲਓ ਆ ਗਿਆ ਟੋਬੇ ਦਾ ਗਵਾ ਡੱਡੂ, ਤੂੰ ਕੌਣ? ਆ ਮਖਾ ਓਏ, ਵਿਆਂ ਵਿਆਂ ਪਿੰਡਾਂ ਵਿੱਚ ਤਾਂ ਕਿਸੇ ਦੀ ਅੱਜ ਤੱਕ ਹਿੰਮਤ ਨਹੀਂ ਹੋਈ ਕਿ ਹਾਕਮ ਦੇ ਪਰਛਾਵੇ ਵੱਲ ਵੀ ਝਾਕ ਸਕੇ, पर तू तो मेरा राह रोक के खड़ गया है। पर अपनी जान पछाण तो करा परदेसी। क्यों जान पछाण दे चक्कर च पैंदा हाकमा? जे मैं तेनू अपनी जान पछाण कराती तो तेरे दंदलां पै जाणगियां। ओ दंदलां! ओए मैं तो उस सोढ़ी पातशाह दा एक सच्चा सेवक हां, ते तेरे वर्गे जालमां दीआं अखां खोलणा आ। अखां बकवास बंद कर परदेसिया। ये जान प्यारी है तो मेरा राह छड़ दे, नहीं तो गोली मार के कद्दू की तरह कद्दू की तरह। चल ए भी रीझ पूरी कर ला, मार गोली। Thank you.
ਹੁਣ ਬੋਲ ਹਾਕਮਾ, ਮੈਂ ਚਾਹਾਂ ਤਾਂ ਤੈਨੂੰ ਇੱਕ ਫੂਕ ਮਾਰ ਕੇ ਭਸਮ ਕਰਦਾ, ਪਰ ਨਹੀਂ ਓਏ ਮੈਂ ਤਾਂ ਤੈਨੂੰ ਸਮਝਾਉਣਾ ਚਾਹੁੰਦਾ ਕਿ ਜਿਨ੍ਹਾਂ ਤੇ ਤੂੰ ਮਾਣ ਕਰਦਾ ਸੀ ਉਹ ਤਾਂ ਅੱਡੀਆਂ ਥੁੱਕ ਲਾ ਕੇ ਗਏ ਨੇ ਭੱਜ। ਦੇਖ ਖੜਾ ਕੋਈ? ਉਹ ਇੱਥੇ ਕੋਈ ਨਾ ਕਿਸੇ ਦਾ ਵਿਹਲੀ ਦੁਨੀਆ ਮਤਲਬ ਦੀ। ਉਹ ਛੱਡ ਦੇ ਇਹਨਾਂ ਭਰਮਾਂ ਨੂੰ, ਆਪਣਾ ਅੱਗਾ ਸੁਧਾਰ ਓਏ ਅੱਗਾ, ਤਿਆਗ ਦੇ ਸਾਰੇ ਮਾੜੇ ਕਰਮ ਤੇ ਮੇਰੇ ਸੱਚੇ ਸੋਢੀ ਪਾਤਸ਼ਾਹ ਦੇ ਚਰਨਾਂ 'ਚ ਲੱਗ ਕੇ ਆਪਣਾ ਜੀਵਨ ਸਫਲ ਕਰ ਲਾ, ਨਹੀਂ ਤਾਂ ਨਰਕਾਂ 'ਚ ਵੀ ਠੇਡੇ ਖਾਏਗਾ ਓਏ ਠੇਡੇ। ਬਸ ਪਰਦੇਸੀਆ ਬਸ, ਤੂੰ ਤਾਂ ਮੇਰੀਆਂ ਅੱਖਾਂ ਖੋਲ ਦਿੱਤੀਆਂ। ਤਨ ਤੁਹਾਡੇ ਸੋਢੀ ਪਾਤਸ਼ਾਹ ਤੇ ਤਨ ਤੁਹਾਡੇ ਸੇਵਕ। ਹੰਕਾਰ ਵਿੱਚ ਹੋਈਆਂ ਗਲਤੀਆਂ ਮੈਨੂੰ ਮਾਫ ਕਰਿਓ ਬਜ਼ੁਰਗ। ਪਰਦੇਸੀਆ, ਪਹਿਲਾਂ ਮੈਂ ਬਾਬਾ ਵਡਭਾਗ ਸਿੰਘ ਜੀ ਦੇ ਜਾ ਕੇ ਆਪਣੇ ਗੁਨਾਹ ਬਖਸ਼ਾ ਕੇ ਆਇਆ ਤੇ ਫਿਰ ਆ ਕੇ ਮੈਂ ਆਪਣੀ ਭੈਣ ਦੀ ਡੋਲੀ ਆਪਣੇ ਹੱਥੀਂ ਵਿਦਿਆ ਕਰਦਾ। ਹੈਰਾਨ ਨਾ ਹੋਵੋ ਬਜ਼ੁਰਗੋ, ਇਹ ਵੀ ਤਾਂ ਮੇਰੀ ਭੈਣ ਹੀ ਹੈ, ਨਾਲੇ ਇਹਦਾ ਵਿਆਹ ਤਾਂ ਮੈਂ ਬੜੀ ਧੂਮਧਾਮ ਨਾਲ ਕਰਾਂਗਾ। ਮੇਰਾ ਆਉਣਾ ਸਫਲ ਹੋ ਗਿਆ, ਤੁਹਾਨੂੰ ਮੇਰੇ ਸੋਢੀ ਪਾਤਸ਼ਾਹ, ਧੰਨ ਆ ਤੁਹਾਡੀ ਕਮਾਈ। ਵਾਹ ਰੇ ਸੱਚੇ ਪਾਤਸ਼ਾਹ, ਵਾਹ ਰੇ ਸੋਢੀ ਪਾਤਸ਼ਾਹ, ਤੇਰੀਆਂ ਤੂੰ ਹੀ ਜਾਣ। ਤੇਰੀ ਬਹੂ ਘਰ ਚ ਹੁਕਮ ਚਲਾਉਣਾ ਚਾਹੁੰਦੀ ਹੈ? ਹੋਰ ਬਾਬਾ ਜੀ, ਸਾਰੇ ਟੱਬਰ ਨੂੰ ਪਤਾ ਨਹੀਂ ਕੰਜਰਾਂ ਦੀ ਨੇ ਕੀ ਘੋਲ ਕੇ ਪਿਆ, ਮੈਨੂੰ ਤਾਂ ਕੋਈ ਬੇਰਾਂ ਬੱਟੇ ਨਹੀਂ ਸਿਆਣ ਦਾ। ਅੱਛਾ, ਸਾਰਾ ਟੱਬਰ ਤਾਂ ਉਹਦੇ ਅੱਗੇ ਪਿੱਛੇ ਤੁਰਿਆ ਫਿਰਦਾ, ਮੁੰਡਾ ਤਾਂ ਜਮਾ ਹੀ ਰੰਨ ਦਾ ਪੁਜਾਰੀ ਬਣਿਆ ਹੋਇਆ, ਜਿਵੇਂ ਉਹ ਕਹਿੰਦੀ ਆ ਉਵੇਂ ਹੀ ਘਰ ਚ ਹੁੰਦਾ। ਉਹ ਘਬਰਾਣਾ ਬੀਬੀ, ਜੇ ਤੇਰੀ ਨੂੰ ਤੇਰੇ ਅੱਗੇ ਪਿੱਛੇ ਨਾ ਘੁੰਮਦੀ ਫਿਰੇ ਨਾ ਤਾਂ ਮੇਰਾ ਨੋ ਬਣਾ ਦੇ। ਬੀਬੀ ਤਵੀਤ, ਆਟਾ ਗੁੰਨਦੀ ਵੇ ਆਪਣੀ ਨੂੰਹ ਦੇ ਸਿਰ ਤੇ ਛਿੜਕਦੀ, ਫੇਰ ਦੇਖੀ ਬਾਬੇ ਦੇ ਇਸ ਤਵੀਤ ਦਾ ਕਮਾਲ। ਧੰਨ ਹੋ ਬਾਬਾ ਜੀ। ਬੀਬੀ 20 ਰੁਪਏ ਚੌਧਰ ਪਾਲਦੀ ਆ? ਲੋਕੀ ਤਾਂ ਚੌਧਰ ਦੀ ਖਾਤਰ ਕਰੋੜਾਂ ਰੁਪਏ ਲਾ ਦਿੰਦੇ ਨੇ, ਘੱਟੋ ਘੱਟ 200 ਰੁਪਏ ਦਾ ਮੱਥਾ ਟੇਕ ਤਾਂ ਬਾਬੇ ਦੇ ਤਵੀਤ ਨੇ ਕੰਮ ਕਰਨਾ, ਸਮਝੀ ਆ? ਅੱਛਾ ਕੁੜੇ, ਫੇਰ ਹੋਰ ਭੂਆ, ਉਹਨੇ ਤਾਂ ਗੋਲੀਆਂ ਝਾੜਤੀਆਂ ਜਿਵੇਂ ਕੱਪੜਿਆਂ ਤੋਂ ਗਰਦ ਝਾੜੀ ਦੀ ਹੈ। ਲੈ ਕੁੜੇ, ਐਂ ਕਿਵੇਂ ਹੋ ਸਕਦਾ, ਉਹਨੇ ਕੋਈ ਜ਼ਰੂਰ ਟੀਨ ਟੂਨ ਬੰਨਿਆ ਹੋਣਾ, ਉਹ ਮੰਨੋ ਚਾਹੇ ਨਾ ਮੰਨੋ ਕੋਈ ਬੈਰੂ ਪਿਆ ਹੋਣਾ ਧੋਖੇਬਾਜ਼ ਕਿਸੇ ਥਾਂ ਦਾ। ਭੂਆ, ਜਿਹੜਾ ਹਾਕਮ ਵਰਗੇ ਛੱਟੇ ਹੋਏ ਬੰਦੇ ਨੂੰ ਸਿੱਧੇ ਰਾਹ ਪਾ ਸਕਦਾ, ਉਹ ਬੈਰੂ ਪਿਆ ਕਿਵੇਂ ਹੋ ਸਕਦਾ? ਨਾਲੇ ਜਿਹੜਾ ਬਾਬਾ ਵਡਭਾਗ ਸਿੰਘ ਦਾ ਸੇਵਕ ਹੋਵੇ ਉਹ ਕਿਸੇ ਨੂੰ ਧੋਖਾ ਕਿਉਂ ਦਊ? ਬਾਪੂ ਨੇ ਤਾਂ ਬਥੇਰਾ ਰੋਕਿਆ ਪਰ ਉਹ ਖੜੇ ਹੀ ਨੀ। ਹਾਂ, ਜਾਂਦਾ ਜਾਂਦਾ ਕਹਿ ਗਿਆ ਸੀ ਮੈਂ ਭੁੱਲੇ ਭਟਕਿਆਂ ਨੂੰ ਰਾਸਤੇ ਪਾਉਣਾ ਤੇ ਪਾਪੀਆਂ ਦਾ ਨਾਸ਼ ਕਰਨਾ, ਨਾਲੇ ਜਿਹੜਾ ਕੋਈ ਮੈਨੂੰ ਸੱਚੇ ਮਨ ਨਾਲ ਯਾਦ ਕਰੂ ਮੈਂ ਆਪੇ ਹਾਜ਼ਰ ਹੋ ਜੂ। ਨੀ ਬਸ ਕਰਨੀ, ਐਵੇਂ ਉਗਦੀ ਪਤਾਲ ਮਾਰੀ ਜਾਂਦੀ ਆ। ਉਹ ਮੈਂ ਕਹਿੰਦੀ ਐਵੇਂ ਕਿਸੇ ਭਰੋਸਾ ਨਹੀਂ ਕਰੀਦਾ ਹੁੰਦਾ, ਲੱਗਦੀਆਂ ਪਰਦੇਸੀਆਂ ਦੇ ਗੁਣ ਗਾਉਣ। ਨਹੀਂ ਤੁਹਾਨੂੰ ਤਾਂ ਉਦੋਂ ਪਤਾ ਲੱਗੂ ਜਦੋਂ ਤੁਹਾਡੇ ਸਾਰਿਆਂ ਦੇ ਸਿਰ 'ਤੇ ਸਵਾਹ ਦੀ ਚੂੰਡੀ ਭੁੱਕ ਕੇ ਨਾ ਬਸਤ ਕਰਕੇ ਆਪਦੇ ਨਾਲ ਲੱਗ ਗਿਆ। ਭਲਾ ਪਰਦੇਸੀਆਂ ਅਤੇ ਪੰਛੀਆਂ ਦਾ ਕੋਈ ਠਿਕਾਣਾ ਹੁੰਦਾ? ਹਾਂ ਬੋਲੋ।
ਇਹ ਤਾਂ ਆਪਣੀ ਆਪਣੀ ਸੋਚ ਹੈ ਭੂਆ। ਮੈਨੂੰ ਮੱਤਾ ਦਿੰਦੀ ਆ ਕੱਲ ਦੀ ਭੂਤ ਨੀ ਸਿਵਿਆਂ ਚੜ੍ਹ। ਆਹ ਪਰਦੇਸੀ ਸੱਚੀ ਹੋ ਕਿਤੇ ਮੇਰੀ ਜਾਨ ਨੂੰ ਕਜੇ ਨਾ ਖੜਾ ਕਰ ਦੇ। ਕੀ ਕਰਾਂ ਪੱਕਾ ਪੀਏ ਤੂੰ ਤਾਂ ਬਾਬਾ ਜੀ ਇੱਥੇ ਖੜਾ ਹੱਸੀ ਜਾਣਾ। ਮੇਰੀ ਤਾਂ ਜਾਨ ਸੁੱਕੀ ਜਾਂਦੀ ਆ ਸੋਚ ਸੋਚ ਕੇ। ਰੱਬ ਨਾ ਕਰੇ ਜੇ ਉਹਨੇ ਕੋਈ ਸਿਆਪਾ ਖੜਾ ਕਰਦਾ ਤਾਂ ਆਪਣੇ ਸਾਰਿਆਂ ਦਾ ਕੀ ਬਣੂ। ਪਰਦੇਸੀ ਉਹ ਕਿਉਂ ਦਿਮਾਗ ਦੇ ਭਜਨ ਪਾਈ ਫਿਰਦੀਆਂ ਬੀਬੀ। ਓਏ ਪੰਜਾਬ ਫਿਰਦੇ ਨੇ ਐਸੇ ਦੇਸੀ ਪਰਦੇਸੀ, ਨਾਲੇ ਉਹ ਆਪਣਾ ਕੁਛ ਨੀ ਵਿਗਾੜ ਸਕਦਾ। ਉਹ ਬਾਬਾ ਜੀ ਪਹਿਲਾਂ ਮੈਨੂੰ ਵੀ ਇਹੀ ਵਹਿਮ ਸੀ, ਪਰ ਜਦ ਮੈਨੂੰ ਪਤਾ ਲੱਗਿਆ ਵੀ ਉਹ ਬਾਬਾ ਪ੍ਰਭਾਤ ਸਿੰਘ ਦਾ ਸੱਚਾ ਸੇਵਕ ਹੈ ਤਾਂ ਮੇਰਾ ਮੱਥਾ ਖੜਕਿਆ। ਬਾਬਾ ਪ੍ਰਭਾਤ ਸਿੰਘ ਉਹ ਬਥੇਰੇ ਚੇਲੇ ਕੁੱਟੇ ਆ ਬਾਬੇ ਦੇ। ਨਾਲੇ ਐਂ ਕਰ ਤੂੰ ਆਪਣੇ ਘਰ ਜਾ ਤੇ ਜਾ ਕੇ ਧੂਪ ਬੱਤੀ ਕਰ, ਮੈਂ ਆਪੇ ਦੇਖ ਲੂੰਗਾ। ਚੰਗਾ ਬਾਬਾ ਜੀ ਮੈਂ ਤਾਂ ਜਾਨੀ ਆ, ਪਰ ਕੋਈ ਆਪ ਦਾ ਹੀਲਾ ਕਰ ਲਿਓ ਮੈਂ ਚੱਲੀ। ਹੈਲੋ, ਹਾਂ ਬਾਬਾ ਮੈਂ ਬੋਲਦੀ ਹਾਂ ਪ੍ਰਤਾਪੀ। ਆਹੋ ਮੈਂ ਕਹਿੰਦੀ ਸੀ ਵੀ ਇੱਕ ਸਮੀ ਹੋਰ ਆਊ ਤੇਰੇ ਕੋਲ, ਨਾ ਉਹਦਾ ਨਸੀਬੋ ਆ, ਉਹਦੇ ਮੁੰਡੇ ਆਪਾਂ ਬਾਹਰ ਭੇਜਣੇ ਨੇ, 25,000 ਤੋਂ ਘੱਟ ਰਵਾਂਗੀ। ਆਹੋ ਹੈਂ, ਹਾਂ ਹਾਂ ਬਸ ਮੇਰਾ ਕਮਿਸ਼ਨ ਰੱਖੀ ਤੂੰ ਪੱਕਾ। ਉਹ ਘਬਰਾਨੀ ਕਿਉਂ ਹੈ ਬੀਬੀ, ਇਹ ਜਿਹਾ ਤਵੀਤ ਬਣਾ ਕੇ ਦਊਂ ਕਿ ਮੁੰਡੇ ਸਿੱਧੇ ਹੀ। ਉਹ ਮੁੰਡੇ ਚੰਡ ਜਹਾਜੇ ਚਾਹੇ ਪਾਣੀ ਗੋਦੀ ਤੇ, ਆਪਾਂ ਕੀ ਲੈਣਾ, ਕੋਈ ਮਰੇ ਕੋਈ ਜੀਵੇ, ਸੁਤਰਾ ਘੋੜ ਪਤਾਸੇ ਪੀਵੇ। ਆਹੋ ਠੀਕ ਹੈ ਚੰਗਾ, ਕਮਿਸ਼ਨ ਪੱਕਾ ਰੱਖੀ। ਹਾਂ ਲੈ ਮੁੰਡਾ ਬੰਦ ਕਰ ਇਹਨੂੰ, ਐਵੇਂ ਟੂ ਟੂ ਕਰੀ ਜਾਂਦਾ। ਆ ਲੈ ਆ ਜਾ, ਆ ਦੇਖ ਬੰਦ ਹੋ ਗਿਆ ਕਿਤੇ। ਕੀ ਸੋਚਦਾ? ਸੋਚਦਾ ਬੰਦਾ ਆਪਣੇ ਸਵਾਰਥ ਲਈ ਕੀ ਕੀ ਕਰਦਾ। ਤੈਨੂੰ ਪੈਸੇ ਦੇਣ ਦੀ ਤਮਾ ਕਿਉਂ ਆ ਬੇਬੇ, ਕੀ ਕਰੇਂਗੀ ਇੰਨੇ ਪੈਸੇ ਦਾ? ਉਹ ਤੂੰ ਮੈਨੂੰ ਮੱਤਾ ਨਾ ਦੇ, ਨਾ ਮੈਨੂੰ ਐਂ ਦੱਸ ਮੈਂ ਤੇਰੀ ਮਾਂ ਕਿ ਤੂੰ ਮੇਰਾ ਪਿਓ? ਬੋਲ ਬੇ, ਅੱਜ ਕੱਲ ਬਗੈਰ ਪੈਸੇ ਤੋਂ ਕੋਈ ਥੱਪੜ ਨਹੀਂ ਮਾਰਦਾ, ਦੁਨੀਆ ਤੇ ਜੈ ਜੈ ਕਰ ਸਿਰਫ ਪੈਸੇ ਵਾਲਿਆਂ ਦੀ ਹੁੰਦੀ ਆ। ਦੁਨੀਆ 'ਚ ਸਭ ਕੁਛ ਪੈਸਾ ਨਹੀਂ ਹੁੰਦਾ ਬੇਬੇ, ਪੈਸੇ ਨਾਲ ਤੂੰ ਪਲੰਘ ਤਾਂ ਖਰੀਦ ਸਕਦੀ ਹੈ ਪਰ ਨੀਂਦ ਨਹੀਂ। ਪੈਸੇ ਨਾਲ ਤੂੰ ਸਭ ਨੂੰ ਬਣਾ ਸਕਦੀ ਹੈ ਪਰ ਕਿਸੇ ਦਾ ਵਿਸ਼ਵਾਸ ਨਹੀਂ ਖਰੀਦ ਸਕਦੀ। ਪੈਸੇ ਨਾਲ ਤੂੰ ਐਸ਼ੋ ਆਰਾਮ ਦੀ ਹਰ ਚੀਜ਼ ਖਰੀਦ ਸਕਦੀ ਹੈ ਪਰ ਮਨ ਦੀ ਸ਼ਾਂਤੀ ਨਹੀਂ। ਬੇਬੇ ਛੱਡ ਦੇ ਪਾਪ ਤੇ ਲਾਲਚ ਦੀ ਕਮਾਈ, ਆਪਾਂ ਰੁੱਖੀ ਸੁੱਖੀ ਖਾ ਕੇ ਗੁਜ਼ਾਰਾ ਕਰ ਲਾਂਗੇ। ਬੰਦ ਕਰ ਵੇ ਆਪਦਾ ਭਾਸ਼ਣ, ਜੇ ਮੇਰੇ ਕੋਲ ਪੈਸਾ ਨਾ ਹੁੰਦਾ ਨਾ ਤੂੰ ਕਾਲਜ ਪੜ੍ਹ ਲੈਂਦਾ, ਆ ਸੋਹਣੇ ਸੋਹਣੇ ਕੱਪੜੇ ਪਾ ਲੈਂਦਾ। ਜਾ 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 ਕੇ ਨਾ ਉਹਨਾਂ ਵੱਲ ਝਾਤੀ ਮਾਰ ਜਿਹੜੇ ਇਲਾਜ ਤੋਂ ਬਗੈਰ ਤੜਫ ਤੜਫ ਕੇ ਮਰਦੇ ਨੇ। ਜਾ ਉਹਨਾਂ ਵੱਲ ਝਾਤੀ ਮਾਰ ਕੇ ਵੇਖ ਜਿਹੜੇ ਦੋ ਵਕਤ ਦੀ ਰੋਟੀ ਦੀ ਖਾਤਰ ਥਾਂ ਥਾਂ ਤੇ ਠੋਕਰ ਖਾਂਦੇ ਫਿਰਦੇ ਨੇ। ਜਾ ਉਹਨਾਂ ਮਾਪਿਆਂ ਵੱਲ ਝਾਤੀ ਮਾਰ ਕੇ ਵੇਖ ਜਿਨ੍ਹਾਂ ਦੀਆਂ ਧੀਆਂ ਦਾਸ ਦੀ ਬਲੀ ਚੜ ਗਈਆਂ। ਆਇਆ ਮੈਨੂੰ ਮੱਤਾ ਦੇਣ, ਤੇਰੇ ਖਿਆਲ ਚ ਇਹ ਸਭ ਕੁਝ ਮੈਂ ਆਪਦੇ ਵਾਸਤੇ ਕਰਦੀ ਹਾਂ? ਨਹੀਂ ਮੇਰੇ ਭੋੜਿਆ ਪੁੱਤਾਂ, ਨਹੀਂ ਮੈਂ ਚਾਹੁੰਦੀ ਹਾਂ ਕਿ ਮੇਰੇ ਕੋਲ ਇੰਨਾ ਪੈਸਾ ਇਕੱਠਾ ਹੋ ਜਾਏ, ਇੰਨਾ ਪੈਸਾ ਇਕੱਠਾ ਹੋ ਜਾਏ ਪੁੱਤ ਕਿ ਤੇਰੀਆਂ ਸੱਤ ਪੁਸ਼ਤਾਂ ਵਿਹਲੀਆਂ ਬਹਿ ਕੇ ਖਾਣ। ਪਰ ਮੈਂ ਆਪ ਖੂਹ ਪੁੱਟ ਕੇ ਪਾਣੀ ਪੀਣ ਚ ਵਿਸ਼ਵਾਸ ਰੱਖਦਾ ਬੇਬੇ। ਵਾਹ ਪੁੱਤਰਾ ਵਾਹ, ਓਏ ਅੱਜ ਤਾਂ ਤੈਂ ਸਿਰੇ ਹੀ ਲਾਤੀ। ਜੇ ਕਿਤੇ ਹਰ ਇੱਕ ਨੌਜਵਾਨ ਦੀ ਸੋਚ ਤੇਰੇ ਵਰਗੀ ਹੋ ਜਾਵੇ ਤਾਂ ਇਹ ਦੁਨੀਆ ਸਵਰਗ ਬਣ ਜਾਵੇ ਸਵਰਗ। ਮੈਨੂੰ ਤੇਰੇ ਵਿਚਾਰ ਬਹੁਤ ਚੰਗੇ ਲੱਗੇ, ਮੇਰਾ ਮਨ ਕਹਿੰਦਾ ਤੂੰ ਇੱਕ ਦਿਨ ਬਹੁਤ ਤਰੱਕੀ ਕਰੇਂਗਾ। ਉਹ ਤਾਂ ਤੁਹਾਡੀ ਗੱਲ ਠੀਕ ਆ ਬਾਬਾ ਜੀ, ਪਰ ਮੈਂ ਤੁਹਾਨੂੰ ਪਰਦੇਸੀਆਂ ਦੀ ਕਾਹਦੀ ਪਹਿਚਾਣ ਹੁੰਦੀ ਆ ਪੁੱਤਰਾ। ਤੂੰ ਐਵੇਂ ਪਰੇਸ਼ਾਨ ਨਾ ਹੋ ਪੁੱਤ, ਤੇਰੀ ਮਾਂ ਦੀਆਂ ਅੱਖਾਂ ਦੇ ਮੂਹਰੇ ਹਜੇ ਲੋਭ ਦਾ ਪਰਦਾ ਪਿਆ ਹੋਇਆ।
ਉਹਨੂੰ ਤਾਂ ਚਾਰੇ ਪਾਸੇ ਪੈਸਾ ਹੀ ਪੈਸਾ ਨਜ਼ਰ ਆਉਂਦਾ। ਪਰ ਬਾਬਾ ਜੀ ਦੱਸੋ ਤਾਂ ਸਹੀ ਤੁਸੀਂ ਇਹ ਸਭ ਮੈਨੂੰ ਵੀ ਭੁੱਲਿਆ ਪੁੱਤ, ਤੂੰ ਸਮੇਂ ਦਾ ਇੰਤਜ਼ਾਰ ਕਰ ਮੇਰੇ ਸੱਚੇ ਸੋਧੀ ਪਾਤਸ਼ਾਹ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਕਰਨ। ਹੈਂ ਇਹ ਕੀ ਚਮਤਕਾਰ ਸੀ? ਤੂੰ ਮੇਰਾ ਪੈਗ ਕਿਉਂ ਚੱਕਿਆ ਜਦੋਂ ਮੈਂ ਪੈਗ ਪਾਇਆ ਹੋਇਆ ਸੀਗਾ? ਮੈਨੂੰ ਲੱਗਦਾ ਮਾਮਾ ਇਹ ਫਰਿਸ਼ਤਾ ਜ਼ਰੂਰ ਦੁਨੀਆਂ ਦਾ ਸੁਧਾਰ ਕਰੂਗਾ। ਚੱਲ ਵਧੀਆ, ਦੁਨੀਆਂ ਤੋਂ ਪਾਪਾਂ ਦਾ ਨਾਸ਼ ਹੋਣਾ ਹੀ ਚਾਹੀਦਾ। ਅਵੇ ਸ਼ਰਾਬੀਆਂ ਦੀ ਉਧਰ ਧੁੰਮੀ ਆ ਜਾ ਰਹੇ, ਇਹਨਾਂ ਦੀ ਵੀ ਨਾ ਖਬਰ ਪੀ ਕੇ ਆਪਣਾ ਬੇੜਾ ਗਰ ਕਰਨ ਲੱਗੇ ਹੋ ਨਿਮਿਆ? ਉਹ ਤੂੰ ਕਦੇ ਆਪਣੇ ਘਰ ਆਪਣੇ ਬੀਵੀ ਬੱਚਿਆਂ ਬਾਰੇ ਸੋਚਿਆ ਹੀ? ਉਹ ਸੋਚੇ ਤਾਂ ਮਾਮਾ ਜੇ ਇਹਨੂੰ ਇਸ ਕੰਜਰ ਖਾਨੇ ਤੋਂ ਬੇਲ ਮਿਲੇ। ਉਹ ਨੈਬ ਦਿਆ ਪੁੱਤਰਾ, ਤੂੰ ਤਾਂ ਘਰੋਂ ਆਟਾ ਲੈਣ ਆਇਆ ਲੱਗਦਾ, ਕਦੇ ਘਰੇ ਭੁੱਖ ਨਾਲ ਵਿਲਕ ਤੇ ਆਪਣੇ ਬੱਚਿਆਂ ਨੂੰ ਵੇਖਿਆ ਹੀ? ਓਏ ਤੂੰ ਤਾਂ ਆਪਣੇ ਪਿਓ ਦੀ ਦਵਾਈ ਵਾਸਤੇ ਪੈਸੇ ਮੇਰੇ ਸਾਹਮਣੇ ਲਿਆਇਆ ਸੀ, ਲੈ ਆਂਦੀ ਦਵਾਈ? ਓ ਛੱਡ ਦਿਓ ਇਸ ਚੰਦਰੀ ਸ਼ਰਾਬ ਦਾ ਖੈੜਾ ਤੇ ਆਪਣੀ ਸੁੱਤੀ ਆਤਮਾ ਨੂੰ ਜਗਾਓ, ਸੁੱਤੀ ਆਤਮਾ ਨੂੰ। ਮੇਰਾ ਪੂਰਾ ਇਹਨਾਂ ਦਾ ਵੀ ਕਸੂਰ ਨਹੀਂ ਮਾਮਾ, ਗੋਲੀ ਤਾਂ ਉਹਨਾਂ ਨੂੰ ਮਾਰਨੀ ਚਾਹੀਦੀ ਹੈ ਜਿਹੜੇ ਪੈਸੇ ਦੀ ਖਾਤਰ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਕਰ ਰਹੇ ਨੇ। ਕੋਈ ਗੱਲ ਨਹੀਂ, ਤੇਰਾ ਮਿਲ ਜਾਣੋ ਮੌਤ ਦੇ ਸੌਦਾਗਰ, ਜੇ ਕੱਲੇ ਕੱਲੇ ਦੇ ਗੋਲੀ ਨਾ ਮਾਰੀ ਤਾਂ ਮੇਰਾ ਨੌ ਬਟਾ ਦੀ। ਕੋਈ ਨੀ ਪੁੱਤਰਾ, ਮੇਰੇ ਸੋਢੀ ਪਾਤਸ਼ਾਹ ਦੇ ਘਰ ਦੇਰ ਆ, ਅੰਧੇਰ ਨਹੀਂ ਆ। ਅੱਛਾ ਤਾਂ ਡੱਡੂਆਂ ਨੂੰ ਵੀ ਜ਼ੁਕਾਮ ਹੋ ਗਿਆ? ਇੱਕ ਤਾਂ ਪਹਿਲਾਂ ਹੀ ਕੰਮ ਕਰਦਾ ਪੱਠਾ ਬੈਠਾ ਪਿਆ, ਦੂਜਾ ਪ੍ਰਦੇਸੀ ਸਾਡੀ ਬੇੜੀਆਂ 'ਚ ਪੱਠੇ ਪਾਈ ਜਾਂਦਾ। ਉੱਤੋਂ ਆ ਪਿੰਡ ਵਾਲੇ ਵੀ, ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਮਾੜੇ ਦੇ ਨਾਲ ਸ਼ੁਰੂ ਹੋ ਗਏ। ਕਰੋ ਬਿੰਗਿਆ ਜਾ। ਬਾਬਾ ਜੀ ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ? ਹਾਂ ਕਹਿ। ਮੈਂ ਤਾਂ ਕਹਿੰਦਾ ਬਾਬਾ ਜੀ ਆਪਾਂ ਬਾਬਾ ਪ੍ਰਭਾਤ ਸਿੰਘ ਜਾ ਕੇ ਫੁੱਲ ਬਖਸ਼ਾ ਦਿੰਦੇ ਹਾਂ। ਬੰਦ ਕਰੋ ਆਪਣੀ ਬਕਵਾਸ, ਮੈਂ ਤੇ ਕਿਸੇ ਕੋਲੋਂ ਮਾਫ਼ੀ ਫਰਕ ਜੀ ਨਹੀਂ। ਉਹ ਸ਼ੇਰ ਚਾਹੇ ਜਿੰਨਾ ਵੀ ਮਰਜ਼ੀ ਬੁੱਢਾ ਹੋ ਜਾਵੇ ਪਰ ਉਹ ਕਿਸੇ ਦਾ ਮਾਰਿਆ ਸ਼ਿਕਾਰ ਨਹੀਂ ਖਾਂਦਾ। ਤੂੰ ਚਾਹੁੰਦਾ ਕਿ ਮੈਂ ਕਿਸੇ ਦੇ ਅੱਗੇ ਝੁਕ ਜਾਵਾਂ? ਨਹੀਂ ਹਰਗਿਜ ਨਹੀਂ। ਬਾਬਾ ਜੀ ਜ਼ਰਾ ਠੰਡੇ ਦਿਮਾਗ ਨਾਲ ਸੋਚੋ, ਅੱਜ ਇਹਨਾਂ ਦੇ ਮਨ 'ਚੋਂ ਬਗਾਵਤ ਦੀ ਬੂ ਆਈ ਆ, ਕੱਲ੍ਹ ਕੋਈ ਹੋਰ। ਮੈਂ ਉਹਨਾਂ ਨੂੰ ਮੇਰੇ ਨਾਲ ਭਾਜੀ ਪਾਉਣ ਦਾ ਐਸਾ ਸਬਕ ਸਿਖਾਉਂ ਕਿ ਮੁੜ ਕੇ ਕੋਈ ਪਿੰਡ ਵਾਲਾ ਵੀ ਮੇਰੇ ਵੱਲ ਅੱਖ ਨਹੀਂ ਚੱਕ ਸਕੂ। ਹੈਲੋ ਸਾਹਿਬ ਜੀ, ਜਿਨ੍ਹਾਂ ਨੂੰ ਕੱਲ ਅਫੀਮ ਦੇ ਕੇ ਆਇਆ ਨਾ ਉਹ ਤੇਰੇ ਨਾਲ ਦੇ ਸਾਰੇ ਫੜੇ ਗਏ ਨੇ। ਜਨਾਬ ਤੁਹਾਨੂੰ ਵਹਿਮ ਹੋ ਗਿਆ, ਮੈਂ ਤਾਂ ਕੱਲ ਆਪਣੀ ਧੀ ਨੂੰ ਉਹਦੇ ਮਾਮੇ ਕੋਲ ਛੱਡ ਕੇ ਆਇਆ, ਨਹੀਂ ਯਕੀਨ ਤੇ ਤੁਸੀਂ ਜਾਂਚ ਪੜਤਾਲ ਕਰ ਸਕਦੇ ਹੋ ਜਨਾਬ। ਆ ਮਿਲੀ ਆ ਜਨਾਬ। ਓਏ ਆ ਕਿੱਥੋਂ ਨਿਕਲੇ ਤੇਰੀ ਮਾਂ? ਝੂਠ ਹੈ ਜਨਾਬ, ਇਹ ਸਾਜਿਸ਼ ਹੈ, ਮੈਨੂੰ ਫਸਾ ਜਾ ਰਹੇ। ਓਏ ਚੋਰ ਵੀ ਕਿਤੇ ਮੰਨਦਾ ਹੁੰਦਾ ਵੀ ਮੈਂ ਚੋਰੀ ਕਹਿ, ਉਹਨੂੰ ਤਾਂ ਮਨਾਉਣਾ ਪੈਂਦਾ ਰੂਲ ਘੁਮਾ ਕੇ। ਫੜੋ ਲੈ ਕੇ ਚਲੋ ਥਾਣੇ।
ਨੀ ਤਾਕਤੋ ਜੇ ਚੰਗੀ ਚਾਹੁੰਦੇ ਤਾਂ ਆਪਣੇ ਅਸਲੀ ਰੂਪ ਵਿੱਚ ਆ ਜਾਓ ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ ਸਾਨੂੰ ਮਾਫ ਕਰ ਦਿਓ ਜੀ ਸਾਨੂੰ ਮਾਫ ਕਰ ਦਿਓ ਜੀ ਮੁੜ ਕੇ ਫੇਰ ਤਾਂ ਨਹੀਂ ਆਉਂਦੀਆਂ ਜਾਓ ਬਾਬਾ ਭਟਵਾਗ ਸਿੰਘ ਜੀ ਦੇ ਚਰਨਾਂ ਜਾ ਕੇ ਅਰਦਾਸ ਕਰੋ ਜਾਓ मैं तो बिल्कुल ठीक हाँ बाबा जी थोड़ी बड़ी मेहरबानी जो तुसी मेरी जान बचाई पता नहीं वो केड़ी शैतानी ताकत सी जेड़ी मैनू मारन नू फिरदी सी मारन वाले नालों बचाउण वाला हमेशा ताकतवर हुंदा चंगा मैं चलदा ठहरो बाबा जी मैनू ये तो दसो तुसी कौन हो मैं तैनू पहला भी कहा मैं तो वो सोढ़ी पातशाह दा एक सच्चा सेवक हाँ शैतानी ताकतों को कुट कुट के भजाने वाला मामूली जिहा तां हो नहीं सकता जे तुसी मेरी जान बचाई ली है तो एक एहसान होर कर दिओ मैनू ये भी दस दिओ तुसी हो कौन जे तू ज्यादा इज्जत करदा सुन मेरा नाम आ वीर नार सिंह ते बाबा भटवाग सिंह जी ने दुनिया तो पापां दा नाश करन लई मैनू भेजिया आप जी दे दर्शन करके मैं धन हो गया मैं धन हो गया पर पुत इस गल दा किसे कोले जिगर ना करी आ तां कमाल हो गई यार ओवे गुरमुख चाचा देखण दा तां इदां दा लगदा नहीं सी यार अजकल तां किसे बंदे ते तवार करन दा जमाना ही नहीं रह गया ओए हाथी दे दंद खाण दे होर ते दिखाण दे होर ਗੱਲਾਂ ਕਰਨੀਆਂ ਗੁਰੂ ਕਰਦੀਆਂ ਵੇਚਣੇ ਫੀਮਾ ਓਏ ਚੁੱਪ ਕਰੋ ਓਏ ਜੇ ਸ਼ਕਲ ਨਹੀਂ ਚੱਜਦੀ ਗੱਲ ਤਾਂ ਚੱਜਦੀ ਕਰ ਲਿਆ ਕਰੋ ਰੱਬ ਨੂੰ ਮੰਨਣ ਵਾਲਾ ਇੰਨੇ ਧਾਰਮਿਕ ਖਿਆਲਾਂ ਵਾਲਾ ਬੰਦਾ ਇਹੋ ਜਿਹੇ ਕਾਲੇ ਧੰਦੇ ਕਦੇ ਨਹੀਂ ਕਰ ਸਕਦਾ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦਾ ਬਿੱਟੂ ਬਾਦਸ਼ਾਹ ਕੱਲ ਯੁੱਗ ਆਏ ਕੱਲ ਯੁੱਗ ਓਏ ਧਰਮ ਦੀ ਆੜ 'ਚ ਦੁਨੀਆਂ 'ਚ ਪਤਾ ਨਹੀਂ ਕੀ ਕੁਛ ਹੋਈ ਜਾਂਦਾ ਤੂੰ ਕਿੱਥੇ ਤੁਰਿਆ ਫਿਰਦਾ ਮੈਨੂੰ ਤਾਂ ਯਕੀਨ ਨਹੀਂ ਆਉਂਦਾ ਯਾਰ ਤੇਰੇ ਖਿਆਲ 'ਚ ਅਫੀਮ ਪੁਲਿਸ ਨੇ ਆਪ ਰੱਖਤੀ ਜਾਂ ਹਵਾ ਚੁੱਟ ਕੇ ਆ ਗਈ ਅਫੀਮ ਕਿਤੋਂ ਉੱਡ ਕੇ ਆਈ ਹੈ ਜਾਂ ਕਿਸੇ ਨੇ ਰਖਵਾਈ ਆ ਇਹ ਤਾਂ ਨਹੀਂ ਮੈਂ ਜਾਣਦਾ ਪਰ ਮੈਂ ਇੰਨੀ ਗੱਲ ਜ਼ਰੂਰ ਜਾਣਦਾ ਉਸ ਉੱਪਰ ਵਾਲੇ ਦੇ ਘਰ 'ਚ ਦੇਰ ਹੈ ਅੰਧੇਰ ਨਹੀਂ लो बाबा जी गुरमुख सिंह वाला तां हुलिया करता टैट रात इन्नी तौनी लाई रूल घुमा के दुहाइयां पाउण लग गया दुहाइयां बहुत वधिया कीता जनाब बहुत वधिया लोकां नूं नसीहत दिंदा फिरदा सी वड्डा बणिया फिरदा सी मोहतबर बाबा जी मैं तां उहते केसे इन्ने पाते प्यो दा पुत जिंदगी भर जमानत कराउण नूं तरसू जमानत कराउण नूं रूल घुमा के चंगा बाबा जी मैं हुण चलदा ओ अच्छा नाले मैं तां थोनूं इक गल कहणी भुल गया अज शराब दी गड्डी बार्डर तों ध्यान नाल टपायो
क्यों जनाब? कोई अज बड़े साहब ने नहर ते नाका लाउणा, नाका रूल घुमा के। ਉਹ ਤੁਸੀਂ ਘਬਰਾਨੇ ਕਿਉਂ ਜਨਾਬ? ਸਾਨੂੰ ਤੁਹਾਡੀ ਇੱਜ਼ਤ ਦਾ ਬਹੁਤ ਖਿਆਲ ਹੈ। ਲਿਆਓ ਮੁੰਡਿਆ, ਜਨਾਬ ਹੋਰਾਂ ਨੂੰ ਦਈਏ ਪ੍ਰਸ਼ਾਦ। ਲਓ ਜਨਾਬ, ਇਹ ਪ੍ਰਸ਼ਾਦ ਤੁਹਾਡੇ ਲਈ ਤੇ ਬੱਚਿਆਂ ਲਈ ਹੈ। ਲਓ ਬਾਬਾ ਜੀ, ਮੈਂ ਚੱਲਦਾ ਫਿਰ। ਜੈ ਹੋ ਬਾਬਿਆਂ ਦੀ। ਜੈ ਬਾਬੇ। ਲੋਕਾਂ ਨੂੰ ਕਲਾੜੀ ਚ ਪੀੜ ਨਾਲਿਆ ਦੇਖਿਆ, ਜਦ ਆਪਣੀ ਚੀਜ਼ੀ ਕਲਾੜੀ ਚ ਆਈ ਹੈ ਤਾਂ ਕਿੰਨੀ ਤਕਲੀਫ ਹੁੰਦੀ ਹੈ। ਬਕਵਾਸ ਬੰਦ ਕਰ, ਜਾਂ ਦਫਾ ਹੋ ਜਾ ਇੱਥੋਂ, ਨਹੀਂ ਤਾਂ ਗੋਲੀ ਮਾਰ ਦੂੰਗਾ। ਮੇਰੇ ਤਾਂ ਗੋਲੀ ਜਦ ਮਰਜ਼ੀ ਮਾਰਨੀ, ਪਹਿਲਾਂ ਆਪਣੇ ਜਵਾਨ ਪੁੱਤ ਨੂੰ ਮੋਢਾ ਤਾਂ ਦੇ ਲਾ, ਜੇ ਕਹੇ ਤਾਂ ਮੈਂ ਹੱਥ ਲਵਾਵਾਂ। ਵਾਹਿਗੁਰੂ ਵਾਹਿਗੁਰੂ, ਰੱਬ ਇੰਨੀ ਮਾੜੀ ਕਦੇ ਵੀ ਕਿਸੇ ਪਿਓ ਨਾਲ ਨਾ ਕਰੇ। ਨਿੰਮ ਬੀਜ ਕੇ ਅੰਬ ਕਿੱਥੋਂ ਭਾਲਦਾ ਭਗਤਾ, ਇਹ ਤਾਂ ਕਰਮਾਂ ਦਾ ਲੇਖਾ ਜੋਖਾ ਦੇਣਾ ਹੀ ਪੈਣਾ। ਆਹ ਹੱਥ ਕਰ ਲਾ ਤੇ ਆਹ ਹੱਥ ਭਰ ਲਾ। ਸ਼ਾਇਦ ਤੂੰ ਠੀਕ ਕਹਿੰਦਾ, ਮੈਂ ਕਿਸੇ ਦਾ ਮਾੜਾ ਕੀਤਾ ਹੋਣਾ, ਕਿਸੇ ਦਾ ਦਿਲ ਲਗਾਇਆ ਹੋਣਾ, ਤਾਂ ਹੀ ਮੇਰਾ ਪੁੱਤ। ਸ਼ੁਕਰ ਆ ਤੇਰੀ ਸੁੱਤੀ ਹੋਈ ਆਤਮਾ ਤਾਂ ਜਾਗੀ। ਗੁਰਮੁਖ ਸਿੰਘ ਦੇ ਘਰੋਂ ਵਾਕਈ ਫੀ ਮਿਲੀ ਸੀ ਜਾਂ ਝੂਠ ਨਾ ਬੋਲੀ? ਹਜੇ ਵੀ ਡੁੱਲੇ ਵੇਰਾਂ ਦਾ ਕੁਛ ਨਹੀਂ ਵਿਗੜਿਆ। ਬਾਬਾ ਜੀ ਮੈਨੂੰ ਮਾਫ਼ ਕਰ ਦਿਓ, ਮੈਂ ਲਾਲਚ ਚ ਆ ਕੇ ਤੇ ਕਿਸੇ ਦੇ ਕਹਿਣ ਤੇ, ਮੈਨੂੰ ਬਖਸ਼ ਦਿਓ, ਮੈਨੂੰ ਮਾਫ਼ੀ ਦੇ ਦਿਓ। ਚੱਲ ਉੱਠ ਪੁੱਤ। ਗੁਰਮੁਖ ਸਿੰਘ ਨੂੰ ਬਾਇੱਜ਼ਤ ਘਰੇ ਛੱਡ ਕੇ ਆ ਤੇ ਵਾਅਦਾ ਕਰ, ਅੱਜ ਤੋਂ ਬਾਅਦ ਕਦੇ ਕਿਸੇ ਬੇਕਸੂਰ ਨੂੰ ਤੰਗ ਨਹੀਂ ਕਰੇਗਾ। ਬਾਬਾ ਜੀ ਜੇ ਤੁਸੀਂ ਕਹੋ ਤਾਂ ਮੈਂ ਪੁਲਿਸ ਦੀ ਨੌਕਰੀ ਛੱਡ ਦਿੰਦਾ। ਨਹੀਂ, ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਤੇ ਬੇਗੁਨਾਹਾਂ ਦੀ ਮਦਦ ਕਰ ਤੇ ਸਮਾਜ ਦੇ ਦੁਸ਼ਮਣਾਂ ਨੂੰ ਸਜ਼ਾ ਦੇ, ਫਿਰ ਦੇਖੀ ਤੇਰੇ ਤੇ ਸੋਢੀ ਪਾਤਸ਼ਾਹ ਦੀ ਕਿੰਨੀ ਕਿਰਪਾ ਹੈ। ਇਹ ਕੀ ਕ੍ਰਿਸ਼ਮਾਸੀ? ਕਿਉਂ ਬਈ, ਮੈਂ ਸੁਣਿਆ ਥਾਣੇਦਾਰ ਨੇ ਗੁਰਮੁਖ ਸਿੰਘ ਤੇ ਬਾਹਲੀ ਕੇਸ ਬਣਾਤੇ ਯਾਰ, ਹੁਣ ਤਾਂ ਰੱਬ ਖੈਰ ਕਰੇ ਕਿਤੇ ਵਿਚਾਰਾ ਯਾਰ। ਉਹ ਕਿਉਂ ਐ ਸੋਚੀ ਜਾਂਦੇ ਹੋ? ਬਾਬਾ ਬੜਭਾਗ ਸਿੰਘ ਜੀ ਆਪਣੇ ਕਿਸੇ ਵੀ ਸੇਵਕ ਦਾ ਬਾਲ ਬਿੰਗਾ ਨਹੀਂ ਹੋਣ ਦਿੰਦੇ। ਹਾਂ ਭਾਈ, ਚੰਗੇ ਬੰਦਿਆਂ ਤੇ ਤਾਂ ਔਕੜਾਂ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਸਾਰੀਆਂ ਕੱਟੀਆਂ ਜਾਂਦੀਆਂ ਨੇ। ਗੁਰਮੁਖ ਸਿੰਘ ਬਿਲਕੁਲ ਬੇਕਸੂਰ ਹੈ। ਭਾਈ ਗੁਰਮੁਖ ਸਿੰਘ ਜੀ ਮੈਂ ਤੁਹਾਡਾ ਕਸੂਰਵਾਰ ਹਾਂ, ਮੈਨੂੰ ਮਾਫ਼ ਕਰ ਦਿਓ। ਨਾ ਜਨਾਬ ਨਾ, ਕਿਉਂ ਸ਼ਰਮਿੰਦਾ ਕਰਦੇ ਹੋ? ਤੁਹਾਨੂੰ ਚੰਗੇ ਮਾੜੇ ਦਾ ਪਤਾ ਲੱਗ ਗਿਆ, ਇੰਨਾ ਹੀ ਬਹੁਤ ਹੈ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹ ਕ੍ਰਿਸ਼ਮਾ ਕਿਵੇਂ ਹੋ ਗਿਆ। ਬਸ ਇੱਕ ਫਰਿਸ਼ਤਾ ਮੈਨੂੰ ਮੇਰੀ ਪਹਿਚਾਣ ਕਰਾ ਕੇ ਅਲੋਪ ਹੋ ਗਿਆ। ਹੁਣ ਦੇਖਿਓ ਤੁਸੀਂ ਸਮਾਜ ਦੇ ਦੁਸ਼ਮਣਾਂ ਨੂੰ ਮੈਂ ਕਿਵੇਂ ਨੱਥ ਪਾਉਣਾ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ। ਮੈਂ ਕਿਹਾ ਬਾਬਾ ਜੀ ਤੁਹਾਨੂੰ ਕੀ ਲੋੜ ਸੀ ਸ਼ੇਰ ਦੀ ਪੂੰਛ ਨੂੰ ਹੱਥ ਲਾਉਣ ਦੀ? ਸਾਰਾ ਤਾਣਾ ਹੀ ਉਲਝ ਗਿਆ। ਉਹ ਬੀਬੀ ਤੂੰ ਇੰਨਾ ਘਬਰਾਨੀ ਕਿਉਂ ਹੈ? ਕੁਝ ਦੱਸੇਂਗੀ ਵੀ ਜਾਂ ਐਵੇਂ ਜਾਣ ਕਿੜਕੀ ਵਸਾਈ ਰੱਖੇਗੀ? ਉਹ ਮੈਂ ਕਿਹਾ ਬਾਬਾ ਜਿਨ੍ਹਾਂ ਦੇ ਸਿਰ ਤੇ ਤੂੰ ਐਡੀ ਐਡੀ ਛਾਲਾ ਮਾਰਦਾ ਸੀ ਨਾ, ਉਹੀ ਥਾਣੇਦਾਰ ਪਤੰਦਰ ਨੂੰ ਹੱਥ ਜੋੜ ਕੇ ਪਿੰਡ ਵਾਲੇ ਕੋਲੇ ਛੱਡ ਕੇ ਆਇਆ। ਮੈਨੂੰ ਲੱਗਦਾ ਉਹਨੂੰ ਉਦੋਂ ਜ਼ਿਆਦਾ ਮਾਲ ਮਿਲ ਗਿਆ ਹੋਣਾ। ਇਹ ਤਾਂ ਮੈਨੂੰ ਪਤਾ ਨਹੀਂ ਬਾਬਾ,
पर मैनू ए लगता भी थानेदार हुण सीधा ही तेरे कन्नी आउंदा आपदा राह लब ला किते ना होवे ते वक्त पूंजी डूबणी गावे आल पताल घबरानी क्यों है एक बार ओनू इधर आता लैन दे फिर तेल देखी ते तेल दी धार ओ बाबा टिंबरी शाह नाल पंगा लैंदा ऐसा सबक सिखाऊं के जिंदगी भर याद रखू याद आओ थानेदार साहब आओ जी आया नू वेलकम वेलकम थानेदार साहब मैं जानता सी कि तुसी इत्थे जरूर आओ दसो मैं थोड़ी की खिदमत कर सकदा ऐवें मिठे पोचे ना मार पखंडिया चुपचाप मूहरे होके तुरपा नहीं तां गिच्चियों फर के कड़ीस के लै जूंगा रूल कमा के नीमे सुर च गल करो थानेदारा संग फाड़ना मैं भी जानदा है चंगी जाना है ता इत्थे तफा हो जा ओ जे मैं चाहवां ना तेरे टोटे टोटे करके कामा कुत्ते नूं पा सकदा पर जिहदे नाल मैं एक बार बह के खा भी लता ना ओहदा कदे मैं माड़ा नहीं सोचिया ते तू एवें किसे दी हवा जाके अपना संग फड़ी जांदा अजे भी वक्त है टिंबरी शाह मैं भी नहीं चाहुंदा कि तेरा जलूस पिंडारां दे सामने कड्डा तेरी भलाई इहदे विच ही है कि चुपचाप मूहरे होके तुरपा नहीं तां मेरे नालों जालम थानेदार कोई नहीं होना रूल कमा के ओ तेरे ख्याल च टिंबरी शाह कोई अखां विच ही बैठा कबूतर है कि जदों जी आया फड़ लिया ओए बाबे नूं फड़न वास्ते लूंबड़ी वर्गा दिमाग ते शेर वर्गा जिगरा चाहिदा जिगरा है तेरे को राह प्या जानिए जां वाह प्या जानिए चलो पखंडिया लग लै मूहरे चंगा भाई चल लैने पर शाह बहादुर पहला इस दे दर्शन तां कर लो क्यों जनाब सुख गया संग पै गई दंगल लग गई जीव तलवे नूं आया सी टिंबरी शाह नूं गिरफ्तार करन लई शायद तू जानदा नहीं थानेदारा बाबा जदों ताश खेलदा ना तां हुकम दा जक्का अपने कोल रखदा समझिया थानेदारा तेरा भला इसे विच है थानेदारा कि कबूतर वांगू अखां बंद करके साडा साथ देईया साथ अत ते खुदा दा वैर हुंदा टिंबरी शाह तेरा की ख्याल है तू कानून तो बच जाएगा शायद तू जानदा नहीं कि कानून दे हथ किन्ने लंबे होंदे है शिकार अपने आप नू किन्ने ही भावे चुस्त समझ लवे पर एक ना एक दिन शिकारी दे जाल विच फस ही जांदा है ਬੜੀਆਂ ਘੁੰਮਣ ਕੇ ਰੇਂਜ ਫਸਿਆ ਭਗਤਾ ਤੁਹਾਡੇ ਕੋਲੋਂ ਕੀ ਲੁਕਿਆ ਬਾਬਾ ਜੀ ਸੋਚਿਆ ਸੀ ਪਖੰਡੀ ਨੂੰ ਫੜ ਕੇ ਸਜ਼ਾ ਦਊਂਗਾ ਪਰ ਵਕਤ ਨੇ ਪਾਸਾ ਹੀ ਪੁੱਠਾ ਪਾਤਾ ਸਮਝ ਨਹੀਂ ਆਉਂਦਾ ਕਿਹੜੇ ਖੂਹ 'ਚ ਜਾ ਕੇ ਛਾਲ ਮਾਰਾਂ ਜਿਹੜਾ ਸੱਚੇ ਮਨੋਂ ਪਛਤਾਉਂਦਾ ਉਹ ਕਦੇ ਉਸਦੀ ਪਿੱਠ ਨਹੀਂ ਲੱਗਣ ਦਿੰਦਾ ਤੂੰ ਘਬਰਾ ਨਾ ਭਗਤਾ ਜਿਸਨੇ ਵੀ ਸੱਚੇ ਸੋਢੀ ਪਾਤਸ਼ਾਹ ਦੇ ਦਰ 'ਤੇ ਸੀਸ ਝੁਕਾਇਆ ਉਸਦੀ ਕਦੇ ਜ਼ਿੰਦਗੀ 'ਚ ਹਾਰ ਨਹੀਂ ਹੋਈ ਤੂੰ ਸੱਚਾ ਤੇ ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਆ ਧੰਨੋ ਸੋਢੀ ਪਾਤਸ਼ਾਹ ਤੁਸੀਂ ਧੰਨੋ ਹੁਣ ਤਾਂ ਤੁਸੀਂ ਇਨਸਾਫ ਕਰਨਾ ਮੋੜ ਤਾਂ ਕਿਸੇ ਨੂੰ ਵੀ ਨਾ ਦਰੋਂ ਕਦੇ ਖਾਲੀ ਜੀ ਨੀਵਾ ਹੋ ਕੇ ਆਵੇ ਜਿਹੜਾ ਬਣ ਕੇ ਸਵਾਲੀ ਜੀ ਮੋੜ ਤਾਂ ਕਿਸੇ ਨੂੰ ਵੀ ਨਾ ਦਰੋਂ ਕਦੇ ਖਾਲੀ ਜੀ ਨੀਵਾ ਹੋ ਕੇ ਆਵੇ ਜਿਹੜਾ ਬਣ ਕੇ ਸਵਾਲੀ ਜੀ ਖੁਸ਼ੀਆਂ ਦੇ ਖੋਲ ਭੰਡਾਰੇ ਖੁਸ਼ੀਆਂ ਦੇ ਖੋਲ ਭੰਡਾਰੇ ਖੁਸ਼ੀਆਂ ਦੇ ਖੋਲ ਭੰਡਾਰੇ ਮੇਰੇ ਸੋਢੀ ਪਾਤਸ਼ਾਹ ਜੀ ਸਤਿਗੁਰ ਸੋਢੀ ਪਾਤਸ਼ਾਹ ਜੀ ਮੇਰੇ ਸੋਢੀ ਪਾਤਸ਼ਾਹ ਜੀ ਸਤਿਗੁਰ ਸੋਢੀ ਪਾਤਸ਼ਾਹ ਜੀ ਮੇਰੇ ਸੋਢੀ ਪਾਤਸ਼ਾਹ ਜੀ ਸਤਿਗੁਰ ਸੋਢੀ ਪਾਤਸ਼ਾਹ ਜੀ
ਸਸਰੀਕਾਲ ਵੀਰ। ਸਸਰੀਕਾਲ ਪ੍ਰਤਾਪ, ਆ ਜਾ ਬਹਿ ਜਾ। ਲੈ ਫੜ ਲੈ ਜੀ। ਆ ਤਾਂ ਵੀਰ ਤੇਰੀ ਰੱਬ ਨੇ ਬਾਲੀ ਨੇੜੇ ਹੋ ਕੇ ਸੁਣੀ, ਜਿਹੜਾ ਤੂੰ ਥਾਣਿਓ ਸਹੀ ਸਲਾਮਤ ਆ ਗਿਆ। ਨਹੀਂ ਤਾਂ ਭਾਈ ਪੁਲਿਸ ਵਾਲਿਆਂ ਕੋਲੋਂ ਕੋਈ ਸੁੱਕਾ ਨਹੀਂ ਬਚਦਾ। ਪੁਲਿਸ ਦੀ ਤਾਂ ਭਾਈ ਸੁੱਕੀ ਵੀ ਬੜੇ ਤੇ ਗਿੱਲੀ ਵੀ ਬੜੇ। ਇਹ ਤਾਂ ਪ੍ਰਤਾਪੋ ਮੇਰੇ ਬਾਬਾ ਵਡਭਾਗ ਸਿੰਘ ਦੀ ਮਿਹਰ ਹੋ ਗਈ। ਨਹੀਂ ਤਾਂ ਮਾੜਾ ਕਰਨ ਵਾਲੇ ਨੇ ਤੇ ਕੋਈ ਕਸਰ ਨਹੀਂ ਸੀ ਛੱਡੀ। ਲੈ ਵੀਰ, ਮਾਰਨ ਵਾਲੇ ਨਾਲ ਤਾਂ ਬਚਾਉਣ ਵਾਲਾ ਬੜਾ ਡਾਢਾ ਹੁੰਦਾ। ਜਦ ਤੂੰ ਭਾਈ ਗਿਆ ਨਾ, ਲੋਕਾਂ ਨੇ ਤਾਂ ਬੜੀਆਂ ਤੇਰੇ ਜਾਣ ਪਿੱਛੋਂ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕੀਤੀਆਂ। ਨਾਲੇ ਸਿਆਣੇ ਐਵੇਂ ਤਾਂ ਨੀ ਕਹਿੰਦੇ ਬਈ ਦਾਤੀ ਦੇ ਤਾਂ ਇੱਕ ਪਾਸੇ ਤੇ ਦੁਨੀਆਂ ਦੇ ਦੋਵੇਂ ਪਾਸੇ ਦੰਦੇ ਹੁੰਦੇ ਨੇ। ਲੈ ਲਾਡੀ ਵੀ ਵੀਰ ਆਪਣੀ ਜਵਾਨ ਹੋ ਗਈ। ਮੈਂ ਕਿਹਾ ਵੀਰ ਕੋਈ ਮੁੰਡਾ ਮੁੰਡਾ ਦੇਖਿਆ? ਉਹ ਪ੍ਰਤਾਪ, ਉਹ ਘਰ ਤਾਂ ਮੈਂ ਕਈ ਵੇਖੇ ਆ ਪਰ ਕੋਈ ਮੁੰਡਾ ਜਚਿਆ ਨਹੀਂ ਆ। ਜੇ ਤੇਰੀ ਨਿਗਾਹ 'ਚ ਹੈ ਕੋਈ ਤਾਂ ਦੱਸ ਦੇ। ਲੈ ਵੀਰ ਪੁੱਛੜ ਕੁੜੀ ਗ੍ਰਹਿ ਹੋਕਾ, ਮੁੰਡਾ ਤਾਂ ਆਪਣੇ ਘਰ 'ਚ ਹੀ ਆ। ਅਹਿਮਦ ਗਾੜੀ ਪੂਰਾ ਅੰਗਰੇਜ਼ ਅੰਗਰੇਜ਼ ਦਿਰਾ ਫੁੱਟ ਵਰਗਾ, ਨਾ ਸਹੁਰਾ ਨਾ ਨਨਾਣ, ਕੁੜੀ ਆਪੇ ਪ੍ਰਧਾਨ। ਕਹੇ ਤਾਂ ਗੱਲ ਚਲਾ ਦਾ। ਵੇਖ ਲਾ ਜੇ ਤੂੰ ਠੀਕ ਸਮਝਦੀ ਆ ਤੇ ਅਹਿਮਦਗੜ ਵਾਲਿਆਂ ਨਾਲ ਗੱਲ ਕਰਕੇ ਵੇਖ ਲਾ। ਪਰ ਇੱਕ ਗੱਲ ਖੋਲ ਲਈ, ਆਪਣੀ ਮਰਜ਼ੀ ਨਾਲ ਆਪਣੀ ਧੀ ਨੂੰ ਜੋ ਮੈਂ ਮਰਜ਼ੀ ਦੇ ਦਿਆਂ, ਪਰ ਮੰਗਿਆ ਮੈਂ ਫੁੱਟੀ ਕੌਡੀ ਨਹੀਂ ਦੇਣੀ। ਇਹ ਗੱਲ ਪਹਿਲਾਂ ਖੋਲ ਲਈ। ਲੈ ਵੀਰ ਆਹ ਕੀ ਗੱਲ ਕਰਤੀ ਤੂੰ? ਉਹ ਕਿਉਂ ਐਵੇਂ ਲੱਲੂ ਪੰਜੂ ਨੇ? ਮੈਂ ਤਾਂ ਕਹਿੰਦੀ ਹਾਂ ਉਹ ਤਾਂ ਪੂਰੇ ਰੱਜੇ ਪੁੱਜੇ ਨੇ, ਰੱਬ ਦਾ ਦਿੱਤਾ ਬਥੇਰਾ ਕੁਛ ਆ। ਉਹਨਾਂ ਦੇ ਘਰੋਂ ਤਾਂ ਕੁੱਤੇ ਰੱਜ ਰੱਜ ਜਾਂਦੇ ਨੇ। ਹੈਂ, ਆਹ ਕੀ ਗੱਲ ਕਰਦੀ? ਵੇ ਵੀਰ ਦਿਮਾਗ ਤੋਂ ਭਾਰ ਲਾ ਤੇ ਮੇਰੇ ਤੇ ਪਾ, ਕੁੜੀ ਦਾ ਰਿਸ਼ਤਾ ਪੱਕਾ ਸਮਝ ਆਹੋ। ਠੀਕ ਹੈ ਪ੍ਰਤਾਪੋ, ਠੀਕ ਹੈ। ਚੰਗਾ ਫਿਰ, ਹੈ ਕਰਾਂ ਗੱਲ? ਆ ਕਰ ਤੂੰ ਗੱਲ ਕਰ। ਚੰਗਾ ਵੀਰ, ਆ ਕਰ ਕਰ। ਹਾਂ, ਆਪ ਦਾ ਧਿਆਨ ਰੱਖੀ। ਚੰਗਾ ਭੂਆ, ਚੰਗਾ ਭਾਜੋ, ਗਾਹਾਂ ਵੀ ਜਾਣਾ ਹੈਗਾ। ਮੈਂ ਆਪਣੀ ਜਾਦੂ ਮਾਇਆ ਦੇ ਨਾਲ ਸਭ ਦੇਖ ਲਿੱਤਾ ਹੈ ਕਿ ਤੇਰੇ ਭਤੀਜੇ ਦੇ ਵਾਲ ਕਿਹਨੇ ਕੱਟੇ ਨੇ। ਬਸ ਪਾਪਾ, ਇੱਕ ਵਾਰ ਨੌ ਲੈ ਦੇ, ਫੇਰ ਦੇਖੀ ਕਿਵੇਂ ਪਤੀੜਾਂ ਪੈਂਦੀਆਂ ਮੇਰੀ ਸੌਕਣ ਦੀਆਂ। ਇਹੀ ਤਾਂ ਤੁਹਾਡੇ 'ਚ ਭੈੜ ਹੈ ਬੀਬੀ, ਐਵੇਂ ਤੇਲ ਦੇ ਕੜਾਹੇ ਵਾਂਗੂ ਭੁੱਲਾ ਜਾਂਦੇ ਹੋ। ਤੁਸੀਂ ਅੰਬ ਖਾਣਾ ਕਿ ਪੱਤੇ ਗਿੰਨੇ ਨੇ? ਬੀਬੀ, ਤੁਹਾਡੇ ਮੁੰਡੇ ਨੂੰ ਰਾਮ ਆਜੂ, ਨਾਮ ਦੱਸ ਕੇ ਮੈਂ ਭੇੜ ਪਵਾਉਣੇ ਆ। ਹਾਂ, ਨਿਸ਼ਾਨੀ ਜ਼ਰੂਰ ਦੱਸ ਸਕਦਾ। ਹਾਂ ਹਾਂ ਬਾਬਾ, ਛੇਤੀ ਦੱਸ, ਬਾਕੀ ਤੀਰ ਮੈਂ ਆਪੇ ਨਿਸ਼ਾਨੇ ਤੇ ਮਾਰ ਲੂੰ। ਉੱਚਾ ਲੰਬਾ ਕੱਦ, ਇਹ ਗੋਲ ਗੋਲ ਅੱਖਾਂ, ਰੰਗ ਗੋਰਾ, ਅੱਗੇ ਬੀਬੀ ਤੁਸੀਂ ਆਪ ਸਮਝਦਾਰ ਹੋ। ਮੈਂ ਸਭ ਸਮਝ ਗਈ, ਨੀ ਕਿਹਦੀ ਕਰਤੂਤ ਆ ਮੁਰਿਆ? ਸਮਝ ਗਈ ਨਾ, ਹੁਣ ਬਾਬੇ ਦਾ ਨਾਂ ਲੈ ਕੇ ਕਰਦੇ ਹੱਥ ਵਾਲਾ ਜਾ ਵੱਡੀ ਦਾ। ਜਾ, ਮੈਂ ਖਲ ਦੀ ਬੋਰੀ ਚੁਕਾ ਲਿਆ, ਜਾ ਹੁਣ। ਚੋਰ ਫੜੇ ਜਾਣ ਤੋਂ ਕਦੋਂ ਕਹਿੰਦਾ ਮੈਂ ਚੋਰੀ ਕੀਤੀ ਆ? ਇਹ ਤਾਂ ਛਿੱਤਰ ਮਾਰ ਮਾਰ ਮਨਾਉਣਾ ਪੈਂਦਾ। ਕੋਈ ਹੈ ਸਬੂਤ ਤੇਰੇ ਕੋਲੇ ਕਿ ਇਹਨੇ ਵਾਲ ਕੱਟੇ ਆ ਜਾਂ ਉਈ ਇਹਨੂੰ ਵਿਚਾਰੀ ਨੂੰ ਮਾਰਨ ਨੂੰ ਫਿਰਦੀ ਆ? ਰੱਬ ਨਾ ਕਰੇ ਜੇ ਮਰ ਗਈ ਤੇ ਫਿਰ ਉਹ ਕੁਛ ਸੋਚ, ਕੁਛ ਵਿਚਾਰ
भाई लोगों ने तो दुकानदारियां बनाई हुई ने, कोई मरे तो कोई जीवे, सुथरा घोल पतासे पीवे। वो किसी को कुछ नहीं भाई, मेरे उस मालिक की मर्जी के बगैर तो एक पत्ता भी नहीं हिल सकता। वो छड़ो इन्हों चक्करों भाई, गुरु के चरणी लगो तो अपना जन्म सफल करो। जाओ जाओ जाओ। धन धन बाबा भड़वाग सिंह जी, धन धन बाबा भड़वाग सिंह जी, धन धन बाबा। टिमरी शाह बाबे को लोग रोंदे आंदे ने ते हसदे जांदे ने, तू एवें दुकान दे ने कही जाना? आहो भाई, जिहड़ा आपे बात पा के आपे हंगारा भरन जाणदा होवे, लोकी उहदे जाल च फसी जांदे ने। ਉਹ ਲੋਕ ਹੋਰ ਹੀ ਹੁੰਦੇ ਹੋਣਗੇ ਜਿਹੜੇ ਦੁਨੀਆਂ ਨੂੰ ਭਰਮਾਂ 'ਚ ਪਾਉਂਦੇ ਨੇ। ਉਹ ਤਾਂ ਚੁਟਕੀ ਮਾਰ ਚਾਰਾ ਦਿਖਾ ਦਿੰਦਾ, ਸਮਝਿਆ? ਨਾਲੇ ਇੱਕ ਗੱਲ ਹੋਰ ਦੱਸਾਂ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਹੁੰਦੀਆਂ ਜ਼ਰੂਰ ਹੁੰਦੀਆਂ, ਜਦ ਮੂੰਹ 'ਚ ਬੁਰਕੀ ਪਾਉਂਦੇ ਆ ਨਾ, ਪੰਜੇ ਉਂਗਲਾਂ ਬਰਾਬਰ ਹੁੰਦੀਆਂ। ਅਜੇ ਸਮਾਂ ਨਹੀਂ ਆਇਆ, ਜਿੱਦਣ ਸਮਾਂ ਆ ਗਿਆ ਨਾ, ਮੇਰੇ ਸੋਢੀ ਪਾਤਸ਼ਾਹ ਨੇ ਇੱਕੋ ਚੁਟਕੀ ਮਾਰ ਕੇ ਤੁਹਾਡਾ ਨਿਤਾਰਾ ਕਰ ਦੇਣਾ, ਸਮਝਿਆ? ਇਹ ਤਾਂ ਮੈਨੂੰ ਲੱਗਦਾ ਉਹੀ ਪਰਦੇਸੀ ਸੀ ਜਿਹਦੀ ਥਾਂ ਥਾਂ ਚਰਚਾ ਹੁੰਦੀ ਆ। ਉਹ ਇਸ ਤੋਂ ਪਹਿਲਾਂ ਪਰਦੇਸੀ ਆਪਣਾ ਭੋਗ ਪਾ ਦੇਵੇ, ਆਪਾਂ ਬਾਬਾ ਵਡਭਾਗ ਸਿੰਘ ਜੀ ਦੇ ਜਾ ਕੇ ਆਪਣੀ ਭੁੱਲ ਬਖਸ਼ਾ ਆਉਂਦੇ ਹਾਂ। ਆ ਚੱਲੀਏ, ਭੁੱਲ ਬਖਸ਼ਾ ਕੇ ਆਈਏ। ਵੇ ਪਿਓ ਮਰ ਗਿਆ ਅਕਲ ਦੇ ਅੰਨਿਆ, ਵੇ ਤੇਰੇ ਨੇ ਪੈਣੀ ਗੱਲ ਖਾਨੇ। ਐਂ ਕਰ, ਇਹਨੂੰ ਪੇਕੀ ਤੋੜਨ ਦੀ ਬਜਾਏ ਇਹਦੇ ਵਰਤ ਪੁਰਤ ਇੱਥੇ ਰਖਾ ਲੈ, ਨਾਲੇ ਉੱਥੇ ਕਿਹੜਾ ਬੈਠੀ ਜੰਮਣ ਵਾਲੀ, ਇਹਦਾ ਪਿਓ ਵਾ ਕਿਉਂ ਖਾਧਾ ਜਾ ਸਰੀਕ ਤਾਂ ਪਹਿਲਾਂ ਹੀ ਮੂਰ ਜੋੜ ਜੋੜ ਗੱਲਾਂ ਕਰਦੇ ਨੇ, ਜੋੜ ਜੋੜ। ਆਹੋ ਉਹ ਮੂੰਹ ਜੋੜ ਜੋੜ ਗੱਲਾਂ ਕਰੀ ਜਾਂਦੇ ਆ, ਮੇਰੇ ਤਾਂ ਬੇਬੇ ਦਿਮਾਗ 'ਚ ਨਹੀਂ ਆਈ। ਤੇਰੇ ਦਿਮਾਗ 'ਚ ਤਾਂ ਆਊ ਜੇ ਤੈਨੂੰ ਸ਼ਰਾਬ ਪੀਣ ਤੋਂ ਵਿਹਲ ਮਿਲੂ। ਦੇਖ ਕਿਵੇਂ ਸੜੇ ਹਣ ਮਾਰ ਦਿਆ, ਮਾਰੇ ਕੁੱਤੇ ਵਾਂਗੂ। ਉਹ ਅੱਛਾ ਅੱਛਾ, ਮੈਂ ਹੁਣ ਸਮਝਿਆ। ਉਹ ਦਿਖਾ ਦੇ ਫਿਰ ਪੇਟੀ ਖੋਲ ਕੇ। ਉਹ ਬਈ ਆਹ ਰਾਜ ਲਿਆਈ ਆ ਬੇ, ਦਿਖਾਵਾਂ ਤੇਰੇ ਸਿਰ 'ਚੋਂ ਜੂਆਂ ਕੱਢ ਕੇ। ਮੇਰੀ ਤਾਂ ਸਰੀਕਾ 'ਚ ਨੱਕ ਵੜਤੀ ਨੰਗਾਂ ਨੇ, ਨੱਕ ਬੇੜਾ ਪੈ ਜਾ ਪੁੱਟਾ ਪੋਦਾ, ਕਹਿੰਦੇ ਸਭ ਕੁਛ ਦੇਣਗੇ, ਦਿੱਤੀ ਨੀ ਮਰੀ ਹੋਈ ਜੂ ਵੀ। ਹਾਂ ਕੰਬਲ ਦੇਖੇ ਸੀ ਮਿਲਣੀ ਵਾਲੇ, ਇਹ ਜੇ ਕੰਬਲ ਕੋਈ ਕੱਟੇ ਤੇ ਝੁੱਲ ਨਹੀਂ ਪਾਉਂਦਾ, ਝੁੱਲ। ਉਹ ਕੋਈ ਨਾ ਬੇਬੇ, ਆਪਾਂ ਕਿਹੜਾ ਕਿਸੇ ਨੂੰ ਧੀ ਨਾਲ ਘਾਟਾ, ਜੋੜੀ ਰੱਖ ਇਹਨੂੰ ਕੁੱਲੂ ਦੇ ਵੈਲ ਵਾਂਗ। ਐਂ ਕਰੀ, ਇੱਧਰੋਂ ਵਿਹਲੀ ਹੋ ਕੇ ਡੰਗਰਾਂ ਨੂੰ ਪੱਠੇ ਪਾਇਆ ਈ। Thank you.
ਦਿਖਾ ਦੇ ਫਿਰ ਪੇਟੀ ਖੋਲ ਕੇ ਉਹ ਬਈ ਆ ਰਾਜ ਲੈ ਆਈ ਆ ਮੇਰੀ ਤਾਂ ਸਰੀਕਾ ਚ ਨੱਕ ਵੜਤੀ ਲੰਗਾ ਨੇ ਨੱਕ ਜਿਹੜਾ ਬੈਜੇ ਪੁੱਤਰ ਕੋਦਾ ਕਹਿੰਦੇ ਸਭ ਕੁਝ ਦੇਣਗੇ ਕਿਤਨੀ ਮਰੀ ਹੋਈ ਜੂ ਵੀ ਹਾਂ ਕੰਬਲ ਦੇਖੇ ਸੀ ਮਿਲਣੀ ਵਾਲੇ ਇਹ ਜੇ ਕੰਬਲ ਕੋਈ ਕੱਟੇ ਤੇ ਝੁੰਡ ਨਹੀਂ ਪਾਉਂਦਾ ਝੁੱਲ ਕੋਈ ਨਾ ਬੇਬੇ ਆਪਾਂ ਕਿਹੜਾ ਕਿਸੇ ਨੂੰ ਵੀ ਨਾ ਘਾਟਾ ਜੋੜੀ ਰੱਖੀ ਉੱਲੂ ਦੇ ਬੈਲ ਵਾਂਗ ਹੇ ਜੋੜੀ ਪਾਸ਼ਾ ਮੈਂ ਜ਼ਿੰਦਗੀ ਚ ਕਦੇ ਕਿਸ ਦਾ ਮਨ ਨਹੀਂ ਦੁਖਾਇਆ ਫਿਰ ਤੁਸੀਂ ਮੈਨੂੰ ਕਿਹੜੇ ਗੁਨਾਹਾਂ ਦੀ ਸਜ਼ਾ ਦੇ ਰਹੇ ਹੋ ਇਹੋ ਜੀ ਨਰਕ ਭਰੀ ਜ਼ਿੰਦਗੀ ਨਾਲੋਂ ਤਾਂ ਚੰਗਾ ਮੈਨੂੰ ਮੌਤ ਦੇ ਦਿਓ ਬਾਬਾ ਜੀ ਬਾਬਾ ਜੀ ਮੈਨੂੰ ਮੌਤ ਦੇ ਦਿਓ ਮੈਨੂੰ ਮੌਤ ਦੇ ਦਿਓ ਬਾਬਾ ਜੀ ਮੈਨੂੰ ਮੌਤ ਦੇ ਦਿਓ ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਨੇ ਪੁੱਤਰ ਦੁੱਖ ਕੱਟ ਕੇ ਹੀ ਸੁੱਖ ਮਿਲਦਾ ਤੂੰ ਘਬਰਾ ਨਾ ਡਰ ਵੱਟ ਕੇ ਆਪਣਾ ਫਰਜ਼ ਨਿਭਾਈ ਜਾ ਸਭ ਠੀਕ ਹੋਜੂ ਸਭ ਠੀਕ ਹੋਜੂ ਮਹਾਰਾਣੀ ਪੁੱਠੇ ਪੈਰਾਣੀਏ ਹਾਂਜੀ ਮਾਂ ਜੀ ਹਾਂਜੀ ਕਪੜਾ ਗਊ ਬਣੀ ਖੜੀ ਹੈ ਵੱਡੀ ਸਤੀ ਸਵਿਤਰੀ ਨਾ ਅੰਦਰ ਕਿਹੜੇ ਤਗੜੇ ਨਾਲ ਸਲਾਹ ਕਰਦੀ ਸੀ ਨਾ ਬੜੀਆਂ ਪੱਬਾਂ ਮਾਰ ਮਾਰ ਕੇ ਰੋਂਦੀ ਸੀ ਨਾ ਜਿਵੇਂ ਕੋਈ ਮਰ ਗਿਆ ਹੋਵੇ ਤੇਰਾ ਦੱਸ ਦੇ ਅੰਦਰ ਕੌਣ ਸੀ ਕੋਈ ਨੀ ਮਾਂ ਜੀ ਕੋਈ ਨੀ ਐਵੇਂ ਝੂਠ ਨਾ ਬੋਲ ਆਪਦੇ ਲੱਗਦੇ ਨੂੰ ਆਪ ਹੀ ਹੱਕ ਮਾਰ ਲਾ ਚੁੱਪ ਕਰਕੇ ਨਹੀਂ ਤਾਂ ਮੈਂ ਗੁੱਚੀ ਤੋਂ ਫੜ ਕੇ ਧੂ ਲਊਂ ਗੁੱਚੀ ਤੋਂ ਫੜ ਕੇ ਤੁਹਾਨੂੰ ਤਾਂ ਐਵੇਂ ਵਹਿਮ ਪੈ ਗਿਆ ਮਾਂ ਜੀ ਮੈਂ ਤਾਂ ਸਭ ਦੇ ਮਾਲਕ ਨਾਲ ਗੱਲਾਂ ਕਰਦੀ ਸੀ ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆਉਂਦਾ ਤਾਂ ਤੁਸੀਂ ਅੰਦਰ ਜਾ ਕੇ ਆਪ ਦੇਖ ਲਓ ਮੈਂ ਦੇਖਦੀ ਹਾਂ ਰੱਬ ਨਾਲ ਗੱਲਾਂ ਕਰਦੀ ਸੀ ਇਹ ਮੈਂ ਰੱਬ ਵਿਹਲਾ ਗਾ ਤੇਰੇ ਵਾਸਤੇ ਫੇਰ ਕੀ ਸ਼ਗਨ ਪਾਉਣ ਲੱਗੀ ਨੇ ਨਾਲੇ ਤਾਂ ਸਿਰ ਪਲੋਸਤਾ ਨਾਲੇ ਦੇਤੀ ਸੀਸ ਦੀ ਪੁੱਤ ਜਿਵੇਂ ਤੇਰੀ ਮੰਗਣੀ ਹੋ ਗਈ ਆਈ ਤੇਰੀ ਮਿਰਗੀ ਹਟ ਜੂ ਫੇਰ ਕੀ ਕੁੜੀ ਵਾਲੇ ਤਾਂ ਭੱਜ ਕੇ ਵਿੱਚ ਹੀ ਛੱਡ ਕੇ ਮੰਗਣੀ ਮੁੰਗਣੀ ਤੇ ਜੋਰਾ ਰਹਿ ਗਿਆ ਬੇਬੇ ਦੇ ਕੀਰ ਨੇ ਪਾਉਂਦਾ ਸਿਆਣੇ ਐਵੇਂ ਨਹੀਂ ਕਹਿੰਦੇ ਵੀ ਪਹਿਲਾਂ ਤੋਲੋ ਤੇ ਫੇਰ ਬੋਲੋ ਚੰਗਾ ਲਾਡੀ ਹੁਣ ਮੈਂ ਚੱਲਦਾ ਠੀਕ ਆ ਚੋਰ ਉਤੋਂ ਚਦਰਾਈਆਂ ਹਜੇ ਪੁੱਛਦਿਆਂ ਕੀ ਹੋ ਗਿਆ ਹੁਣ ਤੱਕ ਤਾਂ ਤੂੰ ਮੇਰੀਆਂ ਅੱਖਾਂ ਚ ਬਹੁਤ ਘੱਟਾ ਪਾ ਲਿਆ ਹੁਣ ਤਾਂ ਟਿਕ ਜਾ ਮਾਂ ਜੀ ਮੇਰੇ ਕੋਲ ਸਮਝ ਅੱਛਾ ਇਹ ਪਹਿਲਾਂ ਤੂੰ ਰੱਬ ਨੂੰ ਬਦਨਾਮ ਕਰੀ ਗਈ ਹੁਣ ਦੱਸ ਵੀ ਹੁਣ ਤਾਂ ਤੈਨੂੰ ਮਗਰਲੇ ਵੀ ਇੱਥੇ ਆ ਕੇ ਮਿਲਣ ਲੱਗੇ ਰੱਬ ਦਾ ਖੌਫ ਖਾਓ ਮਾਂ ਜੀ ਰੱਬ ਦਾ ਖੌਫ ਬਿੱਟੂ ਤਾਂ ਮੇਰੇ ਭਰਾਵਾਂ ਵਰਗਾ ਕਿਉਂ ਹਰੇਕ ਰਿਸ਼ਤੇ ਨੂੰ ਚੱਕ ਦੀ ਨਜ਼ਰ ਨਾਲ ਦੇਖਦੇ ਰਹਿੰਦੇ ਹੋ ਜੇ ਇਹ ਲੱਛਣ ਕਰਨੇ ਨੇ ਨਾ ਆਪਦੇ ਪੇਕੀ ਵਗ ਜਾ ਅੱਖੀ ਦੇਖ ਕੇ ਮੱਖੀ ਨਹੀਂ ਖਾਧੀ ਜਾਂਦੀ ਮੱਖੀ ਕੀ ਹੋ ਗਿਆ ਬੇਬੇ ਮੇਤੋਂ ਪੁੱਤ ਕੀ ਪੁੱਛਦਾ ਇਹ ਤੋਂ ਪੁੱਛ ਆਪਦੀ ਤਗੜੀ ਤੋਂ ਤੂੰ ਹੀ ਦੱਸ ਦੇ ਹੋਇਆ ਪੁੱਤ ਮੈਂ ਨਹੀਂ ਚਾਹੁੰਦੀ ਸਰੀਕ ਅੱਡੀਆਂ ਚੱਕ ਚੱਕ ਦੇਖਣ ਵੇ ਕਦੇ ਕੁੱਤੇ ਦੀ ਪੂਛ ਸਿੱਧੀ ਹੋਈ ਆ ਉਹੀ ਹਾਲ ਇਹਦਾ ਜੈ ਵੱਡੀ ਦਾ ਪੁੱਤ ਮੇਰਿਆ ਜੇ ਇਹਦੇ ਲੱਗਦਿਆਂ ਨੂੰ ਮੈਂ ਉਰੋਂ ਆਉਣੋਂ ਹਟਾਉਣੀ ਆ ਫਿਰ ਇਹ ਮੈਨੂੰ ਅੱਖਾਂ ਕਰਦੀ ਆ ਤੇਰੀ ਇੰਨੀ ਹਿੰਮਤ ਮੇਰੀ ਮਾਂ ਨੂੰ ਓਹੋ ਬਿੱਟੂ ਤਾਂ ਇੱਥੇ ਇੰਟਰਵਿਊ ਦੇਣ ਆਇਆ ਸੀ ਫਿਰ ਕੀ ਹੋਇਆ ਜੇ ਮੈਨੂੰ ਕਿਉਂ ਪੁੱਤ ਮੇਰਿਆ ਬਦਲ ਗਈ ਨਾ ਗੱਲ
बेबे मैं समझ गया। की दसा भैन मेरी, रब खैर करे राती बड़े भैड़े भैड़े सुपने आए ने लाडी दे। पता नहीं मेरा दिल क्यों कहता है कि लाडी उस घर च खुश नहीं है। ले फिर तू एवी क्यों माड़ा सोची जाना, तेनू तो वहम ही हो गया। अपना बिट्टू गया था सी लाडी दे कोले, ਉਹ ਤਾਂ ਕਹਿੰਦਾ ਸੀ ਵੀ ਲਾਡੀ ਉੱਥੇ ਮੌਜਾਂ ਕਰਦੀ ਹੈ। ਆਹੋ ਦੱਸਿਆ ਤਾਂ ਸੀ ਬਿੱਟੂ ਨੇ, ਪਰ ਪਤਾ ਨਹੀਂ ਕਿਉਂ ਮਨ ਟਿਕਦਾ ਨਹੀਂ ਮੇਰਾ। ਮੈਂ ਤਾਂ ਇਹ ਕਹਿੰਦੀ ਹਾਂ ਭਰਾਵਾ ਤੂੰ ਆਪਣਾ ਮਨ ਟਕਾ ਅਤੇ ਕੁੜੀ ਕੋਲੇ ਜਾ ਕੇ ਗੇੜਾ ਕੱਢਿਆ, ਵਰਤਾਂ ਨੂੰ ਜਿਹੜਾ ਸਜਦਾ ਪੁੱਗਦਾ ਉਹਦੇ ਆ ਜਾ ਕੇ ਮਨ ਹੌਲਾ ਹੋ ਜਾ। ਹਾਂ ਧੀਆਂ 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 ਤਾਂ ਲੋਕਾਂ ਦੇ ਕੀ ਧੀਆਂ ਨਹੀਂ ਹੁੰਦੀਆਂ, ਜੇ ਇੰਨਾ ਹੇਜ ਆਉਂਦਾ ਤੈਨੂੰ ਇਹਦਾ ਨਾਲ ਲੈ ਜਾ ਇਹਨੂੰ। क्यों है मैं बोल के बोल बोली जाने हूं सरदारनी जी, मैं तो कुछ कहा ही नहीं। नाले तियां तो अपने सहुरे घर चंगियां लगदियां ने, तुसी तां एक मिनट च थोड़ी तो इज्जत है नहीं। मैनू तो मेरी इज्जत बहुत प्यारी आ, जे साडे ना रिश्तेदारी नमाउण जोगा नहीं थी आह कलम उही क्यों जम्मी थी। क्यों मरी दियां कबरां फोली जाने हूं सरदारनी जी, जिन्ना सरदा पुरदा हर इंसान अपनी औलाद लई करदा है। मेरे मनो तां इस शगना दी चिश्ती बेदबी ना करो, जे कहो तां मैं होर ना मैं मंगती हां वी तेरे मलंग अगे मैं हथ अड्डूंगी, नाले तेरी औकात ही की आ। बेड़ा पै जे प्रतापो दा आ कहे जे बंदे ना मत्था लवाता। जे रिश्तेदारी पाई आ कुड़माचारी भी नभाउणी सिख। ए रिश्ता तो फुला नालों भी घूम लगता है सरदारनी जी, शीशे च एक बारी तरेड़ पै जाए तो तू मेरे ते भासन जाना चाड़ आ चक्कर का समान ते कट्ठा कर तुरदा मन आया बटा भासन देन। सच्चे सोडी पातशाह, मैं तो जिंदगी च किसी का माड़ा भी नहीं सोचा, फिर मेरे नाल बेइंसाफी क्यों। मेरे मालका जे पल भुलेखे मैं तो गुनाह हो गया था ओदी सलाह मेरी धी नूं ना दे। सच्चे पातशाह किसी गरीब नूं ती देनी है तो उहदे लेख भी चंगे लिख, नहीं तो गरीब नूं ती ना देवी मालका, गरीब नूं ती ना देवी। क्यों तूफान विच फसी किस्ती वांगू डोल रहा गुरमुखसिया, दिल छोटा ना कर, पिछले जन्मां दा बीजा वढणा तां पैणा ही आ, पर तू मेरे मालिक ते भरोसा रख, उली तो सूल जरूर बना दिंदा आ, जिसने भी उसके दर के उत्ते शरदा ते भावना नाल सीस झुकाया उसका तां कदे बाल भी बिंगा नहीं होया। बोल सोडी पातशाह दी जय, बोल सोडी पातशाह दी जय, बोल सोडी पातशाह दी जय।
धनो सच्चे छोटी पातशाह, धनो धनो सच्चे पातशाह, धन। ਬੂਆ ਦਸ ਘੜੇ ਛੇ ਬਲੈਡਰ ਦੱਬੇ ਆ, ਨਾਲੇ ਬਾਬਾ ਕਹਿੰਦਾ ਸੀ ਸਵੇਰੇ ਆ ਕੇ ਹਿਸਾਬ ਕਰ ਲਈ। ਵੇ ਮੈਂ ਕਿਹੜਾ ਗੱਡੇ 'ਚ ਸਮਾਨ ਪਾਈ ਬੈਠੀ ਹਾਂ, ਨਾਲੇ ਬਾਬੇ ਨੂੰ ਜਾ ਕੇ ਕਹਿ ਦੀ ਵੀ ਸਵੇਰੇ ਆ ਕੇ ਪਾਈ ਪਾਈ ਦਾ ਹਿਸਾਬ ਨਿਬੇੜ ਦੂੰ। ਨਾਲੇ ਬਾਬਾ ਕਹਿੰਦਾ ਸੀ ਮਾਲ ਰਾਤੋ ਰਾਤ ਵੇਚਣਾ। ਵੇ ਤੂੰ ਦਮ ਰੱਖ, ਜੇ ਰੂ ਮਾਰਕਾ ਪਲਾ ਕੇ ਸਾਰੇ ਪਿੰਡ ਨੂੰ ਝੁੰਮਣ ਨਾ ਲਾ ਦਾਂ ਤਾਂ ਮੈਨੂੰ ਪ੍ਰਤਾਪੋ ਕਿਹਨੇ ਕਹਿਣਾ? ਤੂੰ ਹਲਾਂ ਕਰ, ਅੱਡੀਆਂ ਨੂੰ ਥੁੱਕ ਲਾ ਤੇ ਭੱਜ ਜਾ, ਮੇਰਾ ਬੋਲੀ ਦਾ ਟਾਈਮ ਹੋ ਗਿਆ। ਤੁਰਜਾ ਤੁਰਜਾ ਕਰਾਂ। ਓਏ ਰੱਬ ਦੀ ਸੌਂ ਭੂਆ, ਆਹਦਾ ਸਵਾਦ ਹੀ ਆ ਗਿਆ। ਕਿਉਂ, ਕਦੇ ਪੀਤੀ ਹੈ ਇਹੀ ਜੀ ਆਪਦੇ ਬੁੜੇ ਦੇ ਵਿਆਹ ਚ? ਓਏ ਪੀਤੀ ਹੈ ਭੂਆ, ਕਿਹੜਾ ਪੀਤੀ ਹੈ, ਛਪਾਰ ਦੇ ਮੇਲੇ ਤੇ ਮੈਂ ਕਹਿੰਦਾ ਆਧਾ ਸਾਲੀ ਕਾਲਜਾਂ ਫੂਕ ਦੀ ਜਾਂਦੀ ਆ। ਬੇ ਕਾਲਜਾ ਹੀ ਫੂਕੂ, ਜਦ ਸੁੱਕੀ ਝੋਲਸੀ ਜਾਓਗੇ ਨਾ, ਹੋਰ ਨਾ ਬੜੇ ਮੇ ਖਾਵੇ। ਬੇ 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 ਤੂੰ ਕਿੱਥੇ ਚੱਲਿਆ ਨੀਮੀ ਜੀ, ਪ੍ਰਾਪੀ ਸੱਜ ਵਿਆਹ ਹੀ ਬਹੁ ਮੰਗੋ ਹੈ? ਮੇਰੇ ਵੱਲ ਕੀ ਦੇਖਦਾ, ਬਾਹਰ ਚ ਫਸਲ ਬਿੱਲੇ ਮੰਗੋ ਪੈਸੇ ਕੱਢ, 70 ਰੁਪਈਏ ਆਏ ਤੇ 80 ਪਾਸੇ ਛੇਤੀ ਕੱਢ ਜਦ ਮੈਂ ਵਿਆਹ ਕਰਾਇਆ ਮੇਰੀ ਬਚੋਲਗਿਰੀ ਦੇ ਪੈਸੇ ਰੱਖ ਗਈ, ਜਹੀ ਜੀ ਕੋਕੋ ਓਹੇ ਜੇ ਬੱਚੇ। ਆਹ ਫੜ ਬੀਬੀ ਆਪਣਾ ਕਮਿਸ਼ਨ, ਹੁਣ ਖੁਸ਼ ਹੈ? ਬਾਬਾ ਜੀ ਜੇ ਮੇਰੇ ਤੇ ਐਂ ਕਿਰਪਾ ਤੁਹਾਡੀ ਬਣੀ ਰਹੀ ਨਾ, ਬਸ ਮੈਂ ਤਾਂ ਮਹੀਨੇ ਦੇ ਵਿੱਚ ਵਿੱਚ 6 ਮੱਝਾਂ ਹੋਰ ਬੰਨ ਤਾਂ ਖੁਰਲੀ ਤੇ। ਬੀਬੀ ਤੂੰ ਐਂ ਕਰ, ਤੂੰ ਆਪਣੀ ਸ਼ਰਾਬ ਵੇਚੀ ਚੱਲ ਤੇ ਨੋਟਾਂ ਦੇ ਤਾਂ ਮੈਂ ਲਾ ਦੂੰ ਢੇਰ, ਤੂੰ ਤਾਂ ਨੋਟ ਗਿੰਦੇ ਗਿੰਦੇ ਥੱਕ ਜੂੰਗੀ। ਹਾਂ ਬਾਬਾ ਜੀ, ਬਾਬਾ ਜੀ ਮੇਰੀ ਵੀ ਗੱਲ ਸੁਣੋ, ਸ਼ਰਾਬੀਆਂ ਦੇ ਪੀਪੇ 'ਚ ਆਟਾ ਰਹੇ ਚਾਹੇ ਨਾ ਹੋਵੇ, ਹੈਂ ਤੇ ਮੇਰੇ ਸ਼ਰਾਬ ਪੀਣ ਜ਼ਰੂਰ। ਬਸ ਨਾ ਤੁਸੀਂ ਖਾਖੀ ਵਰਦੀ ਵਾਲਾ ਦਾ ਮਾੜਾ ਜਿਹਾ ਧਿਆਨ। ਉਹ ਬੀਬੀ ਕਾਨੂੰਨ ਦੀ ਪਰਵਾਹ ਨਾ ਕਰ, ਕਾਨੂੰਨ ਨੂੰ ਤਾਂ ਬਾਬੇ ਆਪਣੀ ਮੁੱਠੀ 'ਚ ਨੇ, ਮੁੱਠੀ 'ਚ। ਹਾਂ ਹਾਂ ਬਾਬਾ ਜੀ ਉਹ ਤਾਂ ਮੈਨੂੰ ਪਤਾ, ਪੂਰਾ ਬਿਲਕੁਲ ਠੀਕ ਹੈ। ਫਿਰ ਤੁਸੀਂ ਐਂ ਕਰੀਓ ਵੀ ਆਹ ਸੂਰਜ ਦੇ ਛਪਾ ਦੇ ਨਾਲ ਨਾ 20 ਕੁ ਬਲੈਡਰ ਅਤੇ 5 ਕੁ ਡਰਬੀਆਂ ਸ਼ਰਾਬ ਦੀਆਂ ਹੋਰ ਭੇਜ ਦੀਆਂ। ਚੰਗਾ ਬਾਬਾ ਜੀ। ਬੀਬੀ ਤੂੰ ਚੱਲ ਆਪਣੇ ਘਰੇ ਤੇ ਘਰ ਜਾ ਕੇ ਕਰ ਧੂ ਬੱਤੀ, ਮੈਂ ਦਾਰੂ ਤੇਰੇ ਮਗਰੇ ਭੇਜਦਾ। ਚੰਗਾ ਬਾਬਾ ਜੀ। ਬਾਬਾ ਜੀ ਗੱਡੀ ਕਿਤੋਂ ਬਣ ਗਈ? ਉਹ ਬੀਬੀ ਇਹ ਗੱਡੀ ਉਹ ਲਵ ਜੰਜੂ ਹੈ ਨਾ, ਇੰਟਰਨੈਸ਼ਨਲ ਸਿੰਗਰ, ਆਹੋ ਉਹਦੇ ਕੋਲੋਂ ਮਾਜੀ ਹੈ। ਸਦਕੇ ਜਾਵਾ ਬਾਬਾ ਜੀ। ਚੰਗਾ ਬਾਬਾ ਜੀ ਖਵਾਲੀ ਪੱਤੀ ਲਾ। ਲੈ ਕੱਲ ਆਇਆ ਸੀ ਇਹਦਾ ਬਾਪ 4 ਕਲੀਨਾ ਲੈ ਕੇ। ਉਹ ਮੇਰੇ ਨਾਲ ਤਾਂ ਤੂੰ ਗੱਲ ਵੀ ਨਹੀਂ ਕੀਤੀ। ਕੱਲ ਤਾਂ ਪੁੱਤ ਮੈਂ ਤਾਂ ਕਰਦੀ ਜੇ ਪਾਉਣ ਵਾਲੇ ਹੁੰਦੇ, ਚੱਕ ਲਿਆ ਪੋਤੜੇ ਜੇ ਮੈਂ ਤਾਂ ਚੱਕ ਕੇ ਵਧਾ ਕੇ ਖੇੜੇ ਚ ਮਾਰੇ। ਕੋਈ ਨੀ ਬੇਬੇ ਘਬਰਾਨੀ ਕਿਉਂ ਆ, ਉਹ ਬੁੜਾ ਜਿੰਨਾ ਮਰਜ਼ੀ ਕੰਜੂਸ ਹੋਵੇ ਉਹਦੇ ਮਨ ਤੋਂ ਬਾਅਦ ਸਾਰਾ ਕੁਝ ਮੇਰਾ ਹੀ ਆ। ਆਹੋ ਮਾਂ ਦਿਆ ਪੁੱਤਾ ਦੇਖੀ ਨਾ ਹੋਰ ਕਿਤੇ। ਉਹ ਲੈ ਐਵੇਂ ਕਿਵੇਂ ਹੋ ਜੂ ਉਹ ਲਾਡੀ? ਹਾਂਜੀ ਦੱਸੋ। ਉਹ ਮੇਰੀ ਗੱਲ ਧਿਆਨ ਨਾਲ ਸੁਣ ਲਾ, ਜੇ ਤੂੰ ਚਾਹੁੰਦੀ ਆ ਤੇਰਾ ਵਸੇਵਾ ਘਰ 'ਚ ਬਣਿਆ ਰਹੇ ਤਾਂ ਆਪਣੇ ਪਿਓ ਦੀ ਸਾਰੀ ਜ਼ਮੀਨ ਦੀ ਵਸੀਅਤ ਮੇਰੇ ਨਾਲ ਲਿਖਾ ਦੇ, ਨਹੀਂ ਤਾਂ ਸਮਝ ਤੇਰਾ ਇਸ ਘਰ 'ਚੋਂ ਦਾਣਾ ਪਾਣੀ ਖਤਮ। ਮੈਂ ਪੁੱਤ ਛੇਤੀ ਕਰ ਛੇਤੀ, ਆਪਾਂ ਲੇਟ ਹੋ ਜਾਂਗੇ ਬੈਂਕ 'ਚੋਂ ਪੈਨਸ਼ਨ ਨਹੀਂ ਮਿਲਣੀ ਫਿਰ ਮੈਨੂੰ। ਹੁਣ ਤੂੰ ਚੰਗਾ ਸੋਚੀ ਚੱਕੀ, ਹੁਣ ਆ ਜਾ। ਉਹ
ना भाई ना, ये की करन लगी आ? कमली ना होवे। आत्महत्या करना तो कमजोरां दा काम हुंदा आ। तू तो सुख नाल समझदा आ, पढ़ी लिखी कुड़ी आ। मैनू समझ नहीं आउंदी बाबा जी, मैं की करां की ना करां। बुरे वक्त दा सामना कर, दुख कट के ही सुख मिलदा आ। एक गल होर, जुल्म करन वाला तां पापी हुंदा ही आ, ते जुल्म सहण वाला उस तों वड्डा पापी हुंदा, समझी? मैनू हिम्मत बख्शो बाबा जी, मैनू हिम्मत बख्शो बाबा जी, बाबा जी मैनू हिम्मत बख्शो। भगतां दे काज सवारे जो डुबदे बेड़े तारे, भगतां दे काज सवारे जो डुबदे बेड़े तारे, जो डुबदे बेड़े तारे। मेरे सोडी पातशाह जी सतगुर सोडी पातशाह जी, मेरे सोडी पातशाह जी सतगुर सोडी पातशाह जी, मेरे सोडी पातशाह जी सतगुर सोडी पातशाह जी। जिते जी तू साडे घरे आई है, तू साडा तां खाना खराब करता। मैं तां सोच जे भी तू सोच दी की रहनी है सारी दिहाड़ी। जो मर्जी सोची जावे, हुण तैनूं पिंगे जाणा ही पैणा। क्यों, मैं बगैर काम तो क्यों जावां? मैं पागला तेन समझाया नहीं सी? सदके जावा थोड़े अर्गे दी सोच दे, जिदे थोड़े अर्गे रिश्तेदार होण उन्हें दुश्मन दी की लोड़ आ? ते क्या के मैं चल दिया जमान कैंची मांगू? नहीं असी तेरे बाप ने केड़ी दुश्मनी कट ली नवी? ओए मैं कैंची मांग जवाना चला, चल तैयार हो, तेन बस चला जावा। मैं नहीं जाना, मैं नहीं जाना, जो मर्जी कर लो। तू साडा मुंह जमान लड़ाउनी आ? अपनी इज्जत अपने हाथ हुंदी है बेबे जी, जवाब देना मैं भी जानदी आ। तुसी मेरे ते इन्ने जुल्म कीते, मैं सारे बर्दाश्त कर दी रही। तुसी मेरे प्यो दी बेइज्जती कीती, मैं सबर दा घुट भर के रह गई। सस तां मां दा दूजा रूप हुंदी है मां जी, तुसी मेरे ते किन्नी कु ममता लुटाई आ, कदे सोचिया? आदमी तां औरत दे 100 चाल अड पूरे करदा। तू लावां लैण वेले महाराज दी हजूरी विच सौं खादी सी मेरा साथ निभाउण दी, कदे मेरियां दुख तकलीफां बारे सोचिया? मेरे ते हुक्म चलाउण वाले आ, पहला अपने फर्ज पछाण, फिर मेरे नाल गल करी। ओए ता चोरी उत्तो सीना चोरी, हुण मैं तेतों मता लाऊंगा। अच्छा, जेड़िया तेरे दिल च है ना, दिल च मेरे आ नहो जने हो, तू की कहने भी मैं घर ते चौधर चलावा? छड़ दे ख्याल, जिन्ना चक्कर ज्यौनी आ, जे मैं आपदी आई ते आ गई ना, मैं तन्नू कर दूंगी। मैं भी अजे चुप आ, जे मैं अपनी आई ते आ गई ना, तो थोड़े दोनों ते कमलिया टोलिया, एक भी कंधा दे भी कन्न हुंदे ने, सरीक बिड़का लैंदे फिरदे ने बिड़का, जे पल्ला चक्की ना ते ढिड अपनी नंगा हुंदा हुंदा। ओ तू को घबरा गए बेबे? हां, तेरे ख्याल च उन्हें कोई जन चुंबड़ गया? हो भी सकदा गा। जय बाबे दी, जय बाबे दी, तेनू की पता एदे विच कहड़े लीडर दा भूत आया होया? हां,
ਬੋਲਦਾ ਕਿਉਂ ਨਹੀਂ? ਓਏ ਮੇਰੇ ਵਾਲਾ ਡੈਂਬਰੀ ਮੱਝ ਮੂੰਹ ਕਿਵੇਂ ਦੇਖ ਰਿਹਾ ਓਏ? ਬੋਲ, ਬੋਲਦਾ ਕਿਉਂ ਨਹੀਂ? ਬਾਬਾ ਦੱਸਾਂ ਮੈਂ ਕੌਣ? ਹਾਂ ਦੱਸ। ਰੁਕ ਜਰਾ, ਤੇਰੇ ਕੋਲ ਆ ਕੇ ਦੱਸਦੀ ਹਾਂ। ਮਾੜਾ ਜਿਹਾ ਕੰਨ ਕਰੀ ਉਹਨਾਂ ਨੂੰ ਜਰਾ। ਬਾਬੇ ਦੇ ਕੰਨਾਂ ਚੋਂ ਮੈਲ ਕੱਢਣੀ ਆ। ਮੇਰੇ ਚ ਕੋਈ ਭੂਤ ਭਾਤ ਨਹੀਂ ਹੈਗਾ। ਜਿਹੜੀ ਕਾਂ ਖਾਤੀ ਚ ਬੈਠੀ ਆ ਨਾ, ਇਹ ਮੇਰੀ ਸੱਸ ਆ। ਇਹ ਤੇ ਇਹਦਾ ਮੁੰਡਾ ਮਿਲ ਕੇ ਮੇਰੇ ਤੇ ਬਹੁਤ ਜ਼ੁਲਮ ਕਰਦੇ ਆ। ਮੈਂ ਦੋਨੇ ਜਾਣੇ ਅੱਗੇ ਲਾਉਣਾ। ਬਸ ਤੂੰ ਵਿੱਚ ਨਾ ਬੋਲੀ। ਪਤਾ ਨਹੀਂ ਭੂਤ ਬਾਬੇ ਨਾਲ ਕੀ ਪੁਰਾਣੀ ਰਿਸ਼ਤੇਦਾਰੀ ਕੱਢ ਕੇ ਬਹਿ ਗਿਆ। ਸਮਝ ਗਿਆ ਨਾ, ਜੇ ਤੂੰ ਵਿੱਚ ਬੋਲਿਆ ਨਾ, ਮੈਂ ਤੇਰੇ ਵਾਲੇ ਭੂਤ ਵੀ ਕੱਢ ਦੇਣਾ। ਮੇਰੇ ਭੂਤ? ਐਵੇਂ ਨਾ ਕੱਟੇ ਵਾਂਗੂ ਰੱਸੇ ਨਾ ਤੜਾਈ ਜਾ। ਮੈਂ ਸਭ ਜਾਣਦੀ ਹਾਂ ਤੂੰ ਕਿੰਨੇ ਕੁ ਪਾਣੀ ਚੱਲ, ਕਿਉਂਕਿ ਮੈਂ ਬਾਬਾ ਬਟਭਾਗ ਸਿੰਘ ਜੀ ਦੀ ਸੇਵਕ ਹਾਂ, ਜਿਨ੍ਹਾਂ ਦੇ ਦਰ 'ਤੇ ਤੇਰੇ ਅਰਕੇ ਹੱਥ ਜੋੜ ਜੋੜ ਕੇ ਆਪਣੀ ਜਾਨ ਦੀ ਸਲਾਮਤੀ ਮੰਗਦੇ ਆ। ਸਮਝ ਗਿਆ? ਠੀਕ ਹੈ ਠੀਕ ਹੈ, ਲੈ ਬੀਬੀ ਮੈਂ ਤੇਰੀ ਨੂੰਹ ਦਾ ਭੂਤ ਕੱਢਤਾ। ਸ਼ੁਕਰ ਹੈ ਜੀ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ। ਹਾਂ ਬਾਬਾ। ਘਰ ਜਾ ਕੇ ਇਹਦੇ ਕੋਲੋਂ ਕੋਈ ਕੰਮ ਕੁੰਮ ਨਹੀਂ ਕਰਾਉਣਾ। ਸੱਤ ਵਚਨ ਬਾਬਾ। ਚੰਗਾ ਬਾਬਾ, ਆ ਜਾ ਪੁੱਤ। ਤੈਨੂੰ ਕਿੰਨੀ ਵਾਰੀ ਕਿਹਾ ਹਾਹਾ ਆਲਟੂ ਪਾਲਟੂ ਚੀਜ਼ਾਂ ਨਾ ਖਾਇਆ ਕਰ, ਖਾਣ ਲੱਗੀ ਤੂੰ ਭੋਲਾ ਨਹੀਂ ਸੋਚਦੀ ਹੈ। ਮੈਂ ਤੈਨੂੰ ਕਿਹੜੇ ਕੰਜੇ ਨੇ ਕਿਹਾ ਸੀ ਵੀ ਮੂੰਗਫਲੀ ਨਾਲ ਕੇਲੇ ਖਾਂ? ਮਾਂ ਜੀ ਮੈਂ ਕਦੋਂ ਕੇਲੇ ਖਾਧੇ ਆ? ਨਾਲੇ ਤਾਂ ਖੁਸ਼ੀ ਦੀ ਉਲਟੀ ਆ। ਆਹ ਤਾਂ ਖੁਸ਼ੀ ਦੀ ਗੱਲ ਹੈ। ਸ਼ੁਕਰ ਆ ਮੇਰੇ ਮਾਲਕਾ, ਤੂੰ ਸਾਡੇ ਘਰੇ ਖੁਸ਼ੀਆਂ ਲਿਆਂਦੀਆਂ। ਮੇਰੀ ਇੱਕ ਗੱਲ ਹੋਰ ਧਿਆਨ ਰੱਖੀ, ਮੈਨੂੰ ਤੇਰੀ ਕੁੱਖੋਂ ਮੁੰਡਾ ਚਾਹੀਦਾ, ਦੇਖੀ ਕਿਤੇ ਪੱਥਰ ਜੰਮਦੇ। ਇਹ ਤਾਂ ਉੱਪਰ ਵਾਲੇ ਦੇ ਹੱਥ ਹੈ ਮਾਂ ਜੀ, ਤੁਹਾਡੇ ਤੇ ਮੇਰੇ ਚੋਣ ਨਾ ਕੁਛ ਨਹੀਂ ਹੋਣ ਲੱਗਿਆ। ਬੇ ਹੁਣ ਕੰਜਰ ਦੇ ਪੁੱਤਾਂ ਹੈ, ਮੱਥੇ ਤੇ ਹੱਥ ਰੱਖੀ ਬੈਠਾ ਜਿਵੇਂ ਭੂਆ ਦੀ ਮਕਾਨ ਆਇਆ ਹੋਵੇ। ਉਦੋਂ ਤਾਂ ਕਿਸੇ ਕੰਜਰ ਦੀ ਸੁਣੀ ਨੀ, ਆ ਹੁਣ ਚੱਕੀ ਫਿਰੀ ਪੱਥਰ ਨੂੰ। ਬੇਬੇ ਐਵੇਂ ਨਾ ਆਪਣੇ ਮਾਰੀ ਆ, ਮੈਨੂੰ ਤਾਂ ਪਹਿਲਾਂ ਹੀ ਕੁਛ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਟੱਕਰ ਮਾਰ ਕੰਧ ਜਾ। ਬੇ ਜੇ ਪਹਿਲਾਂ ਹੀ ਖਸਮਾਂ ਖਾਣੀ ਨੂੰ ਚੈੱਕ ਕਰਾਇਆ ਹੁੰਦਾ, ਆ ਦਿਨ ਨਹੀਂ ਦੇਖਣੇ ਪੈਣੇ ਸੀ। ਉਹ ਸ਼ਾਇਦ ਤੂੰ ਬੇਬੇ ਜਾਣਦੀ ਨਹੀਂ, ਕੋਈ ਵੀ ਡਾਕਟਰ ਚੈੱਕ ਕਰਨ ਨੂੰ ਤਿਆਰ ਨਹੀਂ ਹੁੰਦਾ। ਉਹ ਨਾਲੇ ਸਰਕਾਰ ਸਖਤ ਕਾਨੂੰਨ ਬਣਾਏ ਹੋਏ ਆ,
ਜੁਰਮਾਨੇ ਦੇ ਨਾਲ ਨਾਲ 10 ਸਾਲ ਕੈਦ ਵੀ ਹੁੰਦੀ ਆ। ਬੇ ਪੁੱਤ ਮੇਰਿਆ ਹਜੇ ਤਾਂ ਇਹ ਫੁੱਲ ਭਰ ਆ, ਹੈਂ ਕੱਲ ਨੂੰ ਕੀ ਕਰੇਗਾ ਇਹਦਾ, ਇਹਦੀ ਪੜ੍ਹਾਈ ਲਿਖਾਈ ਵਿਆਹ ਦਾਜ ਦਹੇਜ। ਬੇ ਠੰਡੇ ਦਿਮਾਗ ਨਾਲ ਸੋਚ, ਠੰਡੇ ਦਿਮਾਗ ਨਾਲ, ਜੇ ਇਸ ਕਲਮੂਹੀ ਦਾ ਕੁਛ ਨਾ ਕੀਤਾ ਤਾਂ। ਉਹ ਬੇਬੇ ਤੂੰ ਬਸ ਘਬਰਾ ਨਾ, ਦਮ ਰੱਖ, ਹੁਣ ਨਾ ਰਹੂਗਾ ਬਾਂਸ ਤੇ ਨਾ ਵੱਜੂ ਬਾਂਸਰੀ। ਹਾਏ ਪੁੱਤ ਮੇਰਿਆ, ਮੈਂ ਤਾਂ ਸਾਰੇ ਪਿੰਡ ਦਾ ਪੱਤ ਪੱਤ ਛਾਣਿਆ, ਇਹ ਕੁੜੀ ਦਾ ਕੋਈ ਪਤਾ ਨਹੀਂ ਲੱਗਿਆ। ਉਹ ਬੇਬੇ ਮੈਂ ਤਾਂ ਆਪ ਸਾਰੇ ਲੱਭਿਆ, ਕਮਾਲ ਹੀ ਹੋ ਗਈ। ਹਾਏ ਮੇਰੀ ਲਾਡਲੀ ਧੀਏ, ਮੈਂ ਤੈਨੂੰ ਕਿੱਥੇ ਲੱਭਾਂ, ਅੱਖੀਆਂ ਦਾ ਨੂਰ, ਮੇਰੇ ਦਿਲ ਦਾ ਸਨੂਰ, ਤੈਨੂੰ ਕਿੱਥੇ ਲੱਭਾਂ ਧੀਏ ਮੇਰੀ। ਲਾਡੀ ਰੋ ਨਾ ਤੂੰ, ਪੁੱਤ ਰੋ ਨਾ, ਕੋਈ ਨਾ ਤੂੰ ਰੱਖ ਹੌਂਸਲਾ, ਜੇ ਤੇਰੇ ਕਰਮਾਂ 'ਚ ਹੋਊ ਜ਼ਰੂਰ ਲੱਭ ਜੂਗੀ, ਹੈਂ ਹਾਂ, ਕੋਈ ਨਾ ਘਬਰਾ ਨਾ। ਓਏ ਕਿਉਂ ਇਹਨੂੰ ਝੂਠੀਆਂ ਤਸੱਲੀਆਂ ਦੇ ਕੇ ਆਪਣੇ ਪਾਪਾ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ? ਕੌਣ ਪਾਪੀ ਅਸੀਂ? ਲਾਹੌਰ ਮੈਂ। ਲੈ ਪੁੱਤ ਫੜ ਆਪਣੀ ਕੁੜੀ। ਬਾਬਾ ਜੀ ਤੁਹਾਨੂੰ ਇਹ ਕਿੱਥੋਂ ਮਿਲੀ? ਇਹਨਾਂ ਨੂੰ ਹੀ ਪੁੱਛ। ਓਏ ਕਿਉਂ ਮਗਰਮੱਛ ਦੇ ਹੰਝੂ ਸਿੱਟਦੇ ਹੋ? ਤੁਸੀਂ ਤਾਂ ਦੁਨੀਆ ਤੇ ਉਹ ਕਲੰਕ ਹੋ ਜਿਹੜਾ ਸਮਾਂ ਪੈਣ ਤੇ ਗਿਰਗਟ ਮੰਗੂ ਰੰਗ ਬਲੋਂ ਨਾਲ ਚੰਗੀ ਤਰ੍ਹਾਂ ਜਾਣਦੇ ਹੋ। ਤੂੰ ਵੀ ਤਾਂ ਕਿਸੇ ਦੇ ਘਰੇ ਜਨਮ ਲਿਆ ਆ, ਜੇ ਧੀਆਂ ਨੂੰ ਇਸੇ ਤਰ੍ਹਾਂ ਹੀ ਮਾਰਨ ਲੱਗ ਗਏ ਤੇ ਆਹ ਦੁਨੀਆ ਕਿਵੇਂ ਚੱਲੂ? ਓਏ ਬੇਵਕੂਫਾ, ਓਏ ਆ ਕੰਨਿਆ ਦੇਵੀ ਦੀ ਹੱਤਿਆ ਦਾ ਪਾਪ ਤਾਂ ਤੂੰ 100 ਜਨਮ ਨਹੀਂ ਧੋ ਸਕਦਾ, 100 ਜਨਮ। ਤੁਸੀਂ ਦੋਵੇਂ ਘਟੀਆ ਕਿਸਮ ਦੇ ਹੋ, ਇਹ ਤਾਂ ਮੈਂ ਜਾਣਦੀ ਸੀ, ਪਰ ਇੰਨੇ ਪਾਪੀ ਤੇ ਕਮੀਨੇ ਹੋ ਇਹ ਮੈਨੂੰ ਅੱਜ ਪਤਾ ਲੱਗਿਆ। ਇਹਨਾਂ ਜ਼ਾਲਮਾਂ ਨੇ ਤਾਂ ਕੰਨਿਆ ਦੇਵੀ ਨੂੰ ਨਹਿਰ 'ਚ ਸਿੱਟਤਾ ਸੀਗਾ। ਇਹਦਾ ਕਿਰਪਾ ਹੋ ਗਈ ਮੇਰੇ ਮਾਲਕ ਦੀ ਤੇਰੇ ਤੇ। ਇਹ ਸਾਰੇ ਪਾਪਾਂ ਦੀ ਜੜ ਹੈ ਬੁੜੀ, ਚੰਗਾ ਹੁੰਦਾ ਇਹਦੇ ਮਾਪੇ ਇਹਦਾ ਜਾਂਦੀ ਦਾ ਗਲ ਘੁੱਟ ਦਿੰਦੇ। ਓਏ ਜ਼ਾਲਮੋ, ਓਏ ਆ ਜਿਹੜੇ ਆ ਕੰਡੇ ਤੁਸੀਂ ਵੀ, ਇੱਕ ਦਿਨ ਤੁਹਾਨੂੰ ਅੱਖਾਂ ਨਾਲ ਚੁਗਣੇ ਪੈਣੇ ਆ, ਕਿਤੇ ਕਿਸੇ ਭੁਲੇਖੇ 'ਚ ਨਾ ਰਿਹੋ। ਬਾਬਾ ਜੀ ਸਾਨੂੰ ਮਾਫ ਕਰ ਦਿਓ, ਬਾਬਾ ਜੀ ਸਾਨੂੰ ਮਾਫ ਕਰ ਦਿਓ। ਓਏ ਮੈਂ ਤੋਂ ਮਾਫੀ ਕੀ ਮੰਗਦੇ ਹੋ? ਮਾਫੀ ਮੰਗਣੀ ਹੈ ਤਾਂ ਮੇਰੇ ਸੱਚੇ ਸੋਢੀ ਪਾਤਸ਼ਾਹ ਦੇ ਦਰ ਤੇ ਜਾ ਕੇ ਮੰਗੋ। ਮੇਰੇ ਸੱਚੇ ਸੋਢੀ ਪਾਤਸ਼ਾਹ ਬਖਸ਼ਣ ਹਾਰੇ ਨੇ। ਚੱਲ ਪੁੱਤ ਫਿਰ ਆ ਜਾ, ਸੀ ਹੈ ਆਪਾਂ ਬਾਬਿਆਂ ਦੇ ਮੱਥਾ ਟੇਕ ਕੇ ਆਈਏ, ਆ ਜਾ। ਚੱਲ ਮਾ, ਚਲੋ ਚਲੋ ਪੁੱਤ, ਚਲੋ ਚਲੋ ਭਾਈ। ਬਾਹਰ ਨਿਕਲ ਕੁੜੀਏ, ਐ ਨਾ ਕੁੜੀਏ, ਬਾਹਰ ਐ ਨਾ ਬੇ ਪੁੱਤ, ਨਾ ਬੇ ਪੁੱਤ, ਨਾ। ਓਏ ਓਏ ਇਹ ਕੀ ਕਰ ਰਿਹਾ, ਮਾਂ ਨੂੰ ਘਰੋਂ ਕੱਢ ਰਿਹਾ? ਚਾਚਾ ਇਹ ਮਾਂ ਨਹੀਂ, ਡੈਣ ਆ ਡੈਣ। ਨਾ ਪੁੱਤ ਨਾ, ਮਾਂ ਮਾਂ ਹੀ ਹੁੰਦੀ ਏ, ਚਾਹੇ ਉਹ ਕਿਹੋ ਜਿਹੀ ਵੀ ਹੋਵੇ। ਕੀ ਕਹਿੰਦਾ ਬੀਬੀ? ਵੀਰ ਜੀ ਇਹਨੂੰ ਗਲਤ ਫਹਿਮੀ ਹੋ ਗਈ ਆ ਕਿ ਮੇਰੇ ਉੱਪਰ ਓਪਰੀ ਛਾਇਆ। ਸ਼ਰਮ ਕਰ ਸ਼ਰਮ, ਮਾਂ ਦੀ ਸੇਵਾ ਤਾਂ ਕੀ ਕਰਨੀ ਆ, ਉਹਨੂੰ ਘਰੋਂ ਕੱਢ ਰਿਹਾ? ਸਿਆਣੇ ਠੀਕ ਹੀ ਕਹਿੰਦੇ ਨੇ, ਪੁੱਤ ਕਪੁੱਤ ਹੋ ਜਾਂਦੇ ਨੇ, ਮਾਂ ਕਮਾਂ ਨਹੀਂ ਹੁੰਦੀ। ਤੈਨੂੰ ਕਿਸਨੇ ਕਿਹਾ ਕਿ ਇਹਦੇ ਤੇ ਛਾਇਆ ਹੈ? ਓਏ ਮੈਂ ਕਿਹਾ ਕਿ ਇਸ ਬੁੜੀ ਤੇ ਕਿਸੇ ਓਪਰੀ ਪ੍ਰੇਤ ਦਾ ਛਾਇਆ। ਮੰਨ ਲੈਂਦੇ ਆ ਕਿ ਇਹਦੇ ਤੇ ਪ੍ਰੇਤ ਆ, ਪਰ ਮੈਨੂੰ ਤਾਂ ਸਭ ਤੋਂ ਖਤਰਨਾਕ ਪ੍ਰੇਤ ਤੂੰ ਨਜ਼ਰ ਆ ਰਿਹਾ। ਉਹ ਤੇਰੇ ਕੋਲ ਕੀ ਸਬੂਤ ਆ ਮੇਰੇ ਪ੍ਰੇਤ ਹੋਣ ਦਾ? ਤੇਰੇ ਕੋਲ ਕੀ ਸਬੂਤ ਆ ਕਿ ਇਹਦੇ ਤੇ ਪ੍ਰੇਤ ਆ? ਓ ਪਖੰਡੀਆ, ਬੰਦਾ ਬਣ ਕੇ ਸਿੱਧੇ ਕੰਮ ਕਰ, ਕਿਉਂ ਪੈਸੇ ਦੇ ਲਾਲਚ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਿਹਾ ਤੂੰ? ਛੱਡ ਦੇ ਲੋਕਾਂ ਨੂੰ ਭਰਮ 'ਚ ਪਾਉਣਾ। ਓਏ ਤੂੰ ਬਾਬੇ ਦੀ ਤਾਕਤ ਨੂੰ ਨਹੀਂ ਜਾਣਦਾ, ਜੇ ਮੈਂ ਇੱਕ ਮੰਤਰ ਮਾਰਿਆ ਨਾ ਤਾਂ ਤੈਨੂੰ ਮਿੱਟੀ ਦਾ ਢੇਰ ਬਣਾ ਦੂੰ ਢੇਰ। ਜੇ ਇਹਨਾਂ ਸਾਰਿਆਂ ਨੇ ਤੇਰੇ ਇੱਕ ਇੱਕ ਛਿੱਤਰ ਮਾਰਿਆ ਤਾਂ ਤੇਰਾ ਕੀ ਹਸ਼ਰ ਹੋਏਗਾ? ਨਾ ਹੁਣ ਤੂੰ ਮੇਰੇ ਛਿੱਤਰ ਮਾਰੇਗਾ, ਓ ਮੈਂ ਤੇਰੇ ਗੋਲੀ ਮਾਰ ਦੇਣਾ ਗੋਲੀ। ਵੇਖ ਲਿਆ ਬਾਬਾ, ਹੈਂ ਜਾ ਮਾਂ ਨੂੰ ਲੈ ਕੇ ਅੰਦਰ ਜਾ, ਜਾ ਬੀਬੀ ਜਾ। ਭੱਜਣ ਦੀ ਕੋਸ਼ਿਸ਼ ਕੀਤੀ, ਗੋਲੀ ਮਾਰ ਦਿਆਂਗਾ। ਸਾਹ ਬਹਾਦਰ, ਇਹ ਸ਼ਮਸ਼ੇਰ ਸਿੰਘ
हाँ बुजुर्गो, ये हिसार जेल चो भजया होया मुजरम है। ये ते 10 केस चलते ने, ये चो 8 तक कतल दे ने। चलो उठ। वेख लिया, हर चमकती चीज सोना नहीं होंदी, अजे भी कुछ नहीं बिगड़िया। यहो जे कच्चियां पिल्लियां दा खैड़ा छड़ के सोड़ी पातशाह दे लड़ लगो ते अपना जीवन सवारो। क्यों भई, देखिया फिर मेरा निशाना? ओ मैडम, बाबे दिया पाजड़ा पवातियां पाजड़ा। ओए भाई, ये तो करनी भरनी दे सौदे ने, जह जा कोई करू ओह जा कोई भरू। वो तो तेरी गल ठीक आ, पर मकाए इस खुशी चाचे फिर मंगा लिए भोरा। नहीं यार नहीं। की गल? मैं तो सोडी पाशाह दर ते फुल बख्शाया आ। भाई बाबा, अज तो बाद मैं दारू नहीं पीऊंगा। ओए मेरी गल सुन, तू भी छड़ दे दारू, ओ नहीं तो नरकां च भी ठेडे खाएगा ठेडे। गल तो तेरी ठीक है यार, मैं भी बाबा प्रभाग सिंह जी महाराज फिर छोटी पातशाह मेरे ते भी रहम करो बाबा, छड़ भी रहम करो। वे रुड़ जाने आ, दस तैं की रहना सीगा बदमाशी दिखा के, तू चुप करके आप दे ढोले दिया लाई जांदा, मर जाना हुण। आप तो पुलिस दे हत्थी चढ़ गया, नाल मेरे वाली बेड़ी च भी बट्टे पा गया। चल वधिया होया, बाबा ही फड़िया गया, मेरे ते किसे नूं शक भी नहीं होया, स्वाद ही आ गया। ये तां तेरे भाग ही चंगे आ प्रतापो, कि तेरा भेद नहीं खुल्लिया, कि तू बाबे दे नाल मिली हुई सी। जे किते भेद खुल जांदा ना, वाहगुरू वाहगुरू वाहगुरू। ओ चल छड्ड होना, तू कहूँ चिंता करता है, जे शराब नहीं बेचेंगी तां कहना भुखे मर जाएगी, दुध च पानी होर पा ला। चल चल गए। मामा तो बहुत वधिया हो गया, जेड़ा बाबा टिमरी शाह नू पुलिस ने गिरफ्तार कर लिया, नाले हुण लोकां नू भी समझ आ जू भी सच आखिर सच ही रहिंदा है। नाले कसूरवार नू सजा तो मिलनी ही चाहीदी है। हाँ पुत्र, शायद तू ठीक कह रहे, पर अजे कुछ। पर अजे कुछ इहदा की मतलब है मामा? चल छड्ड पुत्र, मैं तो बस एवें ही। एवें नहीं मामा, तू मेरे को जरूर कुछ लुको रहे है। चल छड़ पुत, मिठी पा, कणक नाल कांग्यारी हुई जाती है, जो करनगे वो पढ़नगे। कबीरा तेरी चौपड़ी गल कटियन के पास, करनगे सो पढ़नगे, तू क्यों पै उदास। एवें बुझारता ना पा मामा, मैनू साफ साफ दस गल की है। सुन सकेगा? हाँ। एडा जिगरा है तेरे? हाँ मामा, तू दसता सही। दस सुन फिर, पिंड च जिन्ने भी जहरीली शराब पी के मरे ने, पिंड च जिन्ने भी घर वहमा भरमा करके बर्बाद होए ने, उन्हें सारिया की जड़ बाबे दे नाल नाल तेरी मां भी है। तेरी मां वो भी बाबे नाल मिली हुई है। मामा, जे सरबण अपने मां प्यो नूं बैंक च बिठा के यात्रा करा सकता है, तो देखी अजे पुत किवें अपनी मां नूं सबक सिखाउंदा है। फिर तेरे ते तेरी मां च की फर्क होया? सबर तो कम लईदा पुत्तर, सबर तो। इस तरह सोच, सप भी मर जाए ते लाठी भी ना टुटे। अमृत अमृत
देखे वो पागल बड़ी जाना फड़ाए तेरे, मैं कहीं छोड़ दे इन्हें। कोई गल नहीं बेबे, जिथे इन्हें मर गए उथे एक होर मर जू। ना मेरी जान तो बड़ी तेनू हाथा तो जी जाना देखा प्रताप जेड़ा होरां वास्ते टोए पुटदा एक दिन खुद टोए विच डिग पैंदा तू भी तो जिंदगी भर लोगों का तमाशा ही देखती रही ते अज तू खुद तमाशा बन गई प्रताप खुद तमाशा बन गई ए ता खूदियां टिंडा ने प्रताप खाली जान गियां ते भर के आन गियां लगदा तेरे पापा वाला कड़ा चुप कर जा एवें नागन वांगू फराटे ना मार जे संघ पाड़न दा इन्ना ही शौक आ ना आपदे पुत दे बैंड पाउण नूं तैयार हो जा सुख ना हुण इह वी आखरी साहां ते आ बे चुप कर जा भाई चुप कर जा क्यों मेरे जख्मां ते लून भुक्की जाना देख जे मेरे पुत नूं कुछ हो गया ना मैं सारा पिंड भोग दूं सारा पिंड हां अच्छा प्रताप अपने घर नूं अग लगे तां अग होरां दे घर नूं अग लगे तां तमाशा जेड़े पिंड विच तेरी बेची हुई शराब पी के मरे हो किसे दे पुत नहीं तू इसे दे काबिल है प्रताप तू इसे दे काबिल है तू कातल है प्रताप हां मैं कातल है मेरे नाल आई होनी चाहिदी सी मेरे नाल आई होनी चाहिदी सी पर ए नहीं पता तू है कौन पर एक इंसानियत दे नाते मेरे पुत नूं बचा लै मेरे पुत नूं बचा लै ले पर आ मेरा सारा कुछ ले ला मेरे पुत नूं बचा लै मेरे पुत नूं बचा मेरे पुत नूं चल उठ मेरी भैणे हाडे डुल्ले बेरां दा कुछ नहीं बिगड़िया रो ना पछताउण दे नाल सारे पाप धोते जांदे ने ना फिर इस नूं बचाउण वाला मैं कौन हुंदा इस नूं बाबा पटवाक सिंह जी दे चरणां च लै जा बाबा जी भली करनगे ਚੁਕਾਉਂਦਾ ਏ ਤਨ ਮਨ ਆਪਣਾ ਜੋ ਚਰਨਾਂ ਚ ਲਾਉਂਦਾ ਏ ਨੀਵਾਂ ਹੋ ਕੇ ਤਾਰੇ ਜਿਹੜਾ ਸੀਸ ਨੂੰ ਚੁਕਾਉਂਦਾ ਏ ਤਨ ਮਨ ਆਪਣਾ ਜੋ ਚਰਨਾਂ ਚ ਲਾਉਂਦਾ ਏ ਕਰ ਦੇਵੇ ਵਾਰੇ ਨਿਆਰੇ ਕਰ ਦੇਵੇ ਵਾਰੇ ਨਿਆਰੇ ਕਰ ਦੇਵੇ ਵਾਰੇ ਨਿਆਰੇ ਮੇਰੇ ਸੋਢੀ ਪਾਤਸ਼ਾਹ ਜੀ ਸਤਿਗੁਰ ਸੋਢੀ ਪਾਤਸ਼ਾਹ ਜੀ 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 मेरे मालिका मैं मानती हाँ कि मैं पापुण है अहंकारी है तेरी गुनाहगार है मेरे कर्मा की सजा मैनू दे मेरे सच्चे पातशाह मैं पुत नू ना सजा दे मैनू दे सुनिया तेरे दर ते जो भी आया वो चोलियां भर के लेके गया पर मेरी वारी क्यों मुंह फेर लिया मेरे मालिका मेरे पुत नूं मेरी चोली च पा दे सच्चे पातशाह
एक दे दिलां दी बुझण वाले मेरे मालका, मेरे घर दा चिराग भी रोशन कर दे सच्चे पातशाह, मेरे घर दा चिराग भी रोशन कर दे मेरे मालका। ठीक है मेरे मालका, जे तू इस क्यारी दे विचो फुल नू तोड़ना चाहना ता इस मालन नू भी मौत दे दे, इस मालन नू भी मौत। मम्मी मेरा पुत्र ठीक हो गया, झूठ खड़े हो पुत्र, झूठ खड़े हो मेरा पुत्र, झूठ खड़े हो मेरा। हे सच्ची पातशाह तुहाडा लख लख शुक्र है बाबा प्रताप सिंह जी, तुसी धन्न हो, तुसी धन्न हो मेरे सच्चे पातशाह, तुसी धन्न हो, तुसी धन्न हो मेरे बाबा जी, मेरे बाबा जी तुसी धन्न हो। ताइयो ता दुनिया कहंदी आ कि सोडी पातशाह तारे साहब नु। तू ओही है? हां मैं ओही हां, तू ठीक पछाणया, मैनू ही परदेसी कहंदे ने। मेरे सोडी पातशाह जी, सतगुरु सोडी पातशाह जी, मेरे सोडी पातशाह जी, सतगुरु सोडी पातशाह जी, मेरे सोडी पातशाह जी, सतगुरु सोडी पातशाह।